एक तो ये वाली मशीन जी है असी वो कस्टमर फ्री ऑफ कॉस्ट देवे जो तो वो शेयर और लाइक करूंगा जी जी। उस तो अलावा भी साढ़े को जी है आ प्रेसा है जी जी छे प्रेसा है जी ये भी आप जी फ्री ऑफ कॉस्ट लाइक शेयर। सो हुण तुसी है ना जो काम करना जिद को पैसा नहीं तुसी एक रुपया भी नहीं खर्चना चाहते पर वॉशिंग मशीन लेनी है। सो हुणे इस वीडियो वो तो जल्दी शेयर कर दौ जिहड़ा बाद वीडियो शेयर करूगा देखो जिहड़ी ऑटोमैटिक वॉशिंग मशीन सैमसंग दी 6.5 किलो वाली आ इह तुहानू टोटल फ्री मिलनी आ। तुसीं वीडियो शेयर करनी लाइक करनी कमेंट करनी गल इत्थे नहीं पहले कस्टमर नूं ओह दित्ती जाऊगी जिहड़े उदू बाद 6 कस्टमर लक्की हैगे आ तुहानू आ 6 प्रेसां फ्री मिलनी आ। 32 दी एलईडी भाई जिहड़ी साडे कोल हैगी आ 6500 रुपए तों शुरू हो जांदी आ जी ₹9000 ਤੁਹਾਡੇ ਘਰ ਕੋਈ ਵੀ ਪੁਰਾਣਾ ਸਮਾਨ ਪਿਆ ਆ ਚਾਹੇ ਇਲੈਕਟ੍ਰੋਨਿਕ ਦਾ ਚਾਹੇ ਪਿਆ ਆ ਫਰਨੀਚਰ ਦਾ ਤੁਸੀਂ ਵਾਸ਼ਿੰਗ ਮਸ਼ੀਨ ਤੁਹਾਡੇ ਕੋਲ ਵਾਧੂ ਪਈ ਆ ਐਲਈਡੀ ਪਈ ਆ ਕੂਲਰ ਪਈ ਆ ਫਰਿੱਜ ਪਈ ਆ ਗੱਦੇ ਪਏ ਆ ਬੈੱਡ ਪਏ ਆ ਸੋਫੇ ਪਏ ਆ ਜੋ ਪੁਰਾਣਾ ਸਮਾਨ ਹੈਗਾ ਇੱਥੇ ਚੱਕ ਲਿਆਓ ਉਹਦੇ ਬਦਲੇ ਤੁਸੀਂ ਤਾਂ ਨਵਾਂ ਸਮਾਨ ਲੈ ਜਾਓ ਮਤਲਬ ਪੁਰਾਣਾ ਸਮਾਨ ਦੇ ਕੇ ਨਵਾਂ ਲੈ ਜਾਓ ਜੀ। ਇਹ ਹੈਗਾ ਗੋਦਰੇਜ ਕੰਪਨੀ ਦਾ ਭਾਜੀ 185 ਲੀਟਰ ਦਾ ਫਰਿੱਜ ਹੈਗਾ ਜੀ ਜੀ ਇਹ ਅਸੀਂ ਜਿਹੜਾ ਹੈਗਾ 11000 ਰੁਪਏ ਦੇ ਵਿੱਚ ਗੋਦਰੇਜ ਦਾ ਫਰਿੱਜ ਦੇ ਰਹੇ ਹਾਂ ਜੀ 185 ਲੀਟਰ ਦਾ ਜੀ। ਕੂਲਰ ਦੇ ਵਿੱਚ ਤਾਂ ਇੱਕ ਤਾਂ ਬੜਾ ਸਾਈਜ਼ ਛੋਟਾ ਹੈਗਾ ਜੀ 3500 ਰੁਪਏ ਦਾ ਵੀ ਹੈਗਾ ਜੀ ਆ ਜਿਹੜਾ ਮੀਡੀਅਮ ਸਾਈਜ਼ ਦੇ ਵਿੱਚ ਆ ਜਾਂਦਾ ਜੀ ਇਹ ਪੈਣਾ 5500 ਰੁਪਏ ਦਾ ਜੀ। ਆ ਜਿਹੜਾ ਏਸੀ ਹੈਗਾ ਕੈਲੀਮੀਟਰ ਕੰਪਨੀ ਦਾ ਏਸੀ ਹੈ ਭਾਜੀ ਇੱਕ ਟੰਦਾ ਆ ਇਨਵਰਟਰ ਏਸੀ ਹੈ ਜੀ ਜਿਹੜਾ ਲਾਈਟ ਵੀ ਬਹੁਤ ਘੱਟ ਖਾਂਦਾ ਜੀ ਗਰਮੀਆਂ ਦੇ ਵਿੱਚ ਇਹੀ ਏਸੀ ਜਿਹੜਾ ਹੈਗਾ 30000-30500 ਦਾ ਵਿਕਿਆ ਜੀ ਹੁਣ ਇਹੀ ਏਸੀ ਤੁਹਾਨੂੰ ਜਿਹੜਾ ਹੈਗਾ 25500 ਰੁਪਏ ਦਾ ਆਪਾਂ ਫਿੱਟ ਕਰਕੇ ਦਵਾਂਗੇ। ਸੋ ਇਹ ਤਾਂ ਇੱਕ ਬੜੀ ਵਧੀਆ ਚੀਜ਼ ਆ ਤੁਹਾਡੇ ਘਰ ਦੇ ਵਿੱਚ ਸਪੇਸ ਨਹੀਂ ਹੁੰਦੀ ਜਾਂ ਤੁਹਾਨੂੰ ਡਰ ਲੱਗਦਾ ਵੀ ਬੱਚਿਆਂ ਦੇ ਨਾਲ ਟੁੱਟਣਾ ਜਾਵੇ ਜਾਂ ਤੁਸੀਂ ਲੰਬੇ ਟਾਈਮ ਲਈ ਕਿਤੇ ਬਾਹਰ ਜਾਣਾ ਆ ਦੇਖੋ ਨਾ ਇਹ ਹੈਗੀ ਟਰਾਲੀ ਆ ਤੁਸੀਂ ਬਟਨ ਦਾ ਪ੍ਰੈਸ ਕਰਦੇ ਆ ਤੇ ਬਾਹਰ ਆ ਜਾਂਦੀ ਆ ਤੁਸੀਂ ਇਹਨੂੰ ਦੇਖ ਲਓ ਜੋ ਵੀ ਆਪਣਾ ਇੱਥੇ ਸਾਰਾ ਦਿਨ ਦੇਖਣਾ ਤੁਸੀਂ ਬਾਅਦ ਜਦੋਂ ਤੁਸੀਂ ਜਾਣਾ ਇਹਨੂੰ ਬੰਦ ਕਿੱਦਾਂ ਕਰਨਾ ਜੀ ਆ ਲਓ ਭਾਜੀ ਹੋ ਗਏ ਬੰਦ ਹੋ ਗਏ ਆ ਦੇਖੋ ਰਿਮੋਟ ਦੇ ਉੱਤੇ ਤੁਸੀਂ ਇਹਨੂੰ ਬੰਦ ਕਰ ਸਕਦੇ ਆ ਆ ਜਿਹੜੀ ਮਸ਼ੀਨ ਹੈਗੀ ਆ 7 ਕਿਲੋ ਦੀ ਕਪੈਸਿਟੀ ਆ ਜੀ 7 ਕਿਲੋ ਤੱਕ ਕੱਪੜੇ ਇਹਦੇ ਵਿੱਚ ਧੋ ਹੋ ਜਾਂਦੇ ਆ ਫੁੱਲੀ ਆਟੋਮੈਟਿਕ ਆ ਪਾਣੀ ਸਰਵ ਜੋ ਹੈਗਾ ਸਾਰਾ ਆਟੋਮੈਟਿਕ ਹੈ ਜੀ ਜੀ ਉਦਾਂ ਵੈਸੇ ਦਾ ਜਿਹੜਾ ਆਨਲਾਈਨ ਪ੍ਰਾਈਸ ਤੁਸੀਂ ਚੈੱਕ ਕਰੋਗੇ 19000 ਰੁਪਏ ਹੈ ਜੀ ਇਹ ਤੁਹਾਨੂੰ ਜਿਹੜੀ ਹੈਗੀ 16000 ਰੁਪਏ ਦੇ ਵਿੱਚ 7 ਕਿਲੋ ਦੀ ਫੁੱਲੀ ਆਟੋਮੈਟਿਕ ਮਸ਼ੀਨ ਮਿਲੂਗੀ। ਇਲੈਕਟ੍ਰੋਨਿਕ ਦਾ ਕੋਈ ਵੀ ਸਮਾਨ ਤੁਸੀਂ ਲੈਣਾ ਸਿਰਫ 1 ਰੁਪਿਆ ਦੇ ਕੇ ਤੁਸੀਂ ਸਮਾਨ ਲੈ ਜਾਓ ਭਾਵੇਂ 20000 ਦਾ ਲੈ ਜਾਓ 1 ਲੱਖ ਰੁਪਏ ਦਾ ਲੈ ਜਾਓ 50000 ਦਾ ਲੈ ਜਾਓ ਬਜਾਜ ਫਾਈਨਾਂਸ ਤੇ ਆਸਾਨ ਕਿਸ਼ਤਾਂ ਦੇ ਦਿੱਤਿਆਂ ਦਾ 0% ਵਿਆਜ ਦਾ ਕੋਈ ਖਰਚਾ ਨਹੀਂ। ਇਹ ਵਾਲੀ ਜਿਹੜੀ ਭਾਜੀ ਮਸ਼ੀਨ ਹੈਗੀ ਨਾ ਸੈਮਸੰਗ ਦੀ 8 ਕਿਲੋ ਦੀ ਮਸ਼ੀਨ ਹੈਗੀ ਆ ਫਰੰਟ ਲੋਡਿੰਗ ਉਦਾਂ ਦਾ ਰੇਟ ਜਿਹੜਾ ਹੈਗਾ 48800 ਹੈ ਜੀ ਜੀ। ਆਪਣੀ ਗੱਲ ਫੇਰ ਉਹੀ ਆ ਗਈ ਅਗਰ ਤੁਸੀਂ ਕ੍ਰੈਡਿਟ ਕਾਰਡ HDFC ਦਾ ਜਾਂ ICICI ਬੈਂਕ ਦਾ ਕਾਰਡ ਲੈ ਕੇ ਸਾਡੇ ਕੋਲ ਆਨੇ ਆ 48800 ਦੀ ਮਸ਼ੀਨ ਜਿਹੜੀ ਹੈਗੀ ਤੁਹਾਨੂੰ 30990 ਰੁਪਏ ਦੇ ਵਿੱਚ ਪਊਗੀ ਜੀ। ਆ ਜਿਹੜੇ ਗਿਫਟ ਰੱਖੇ ਹੋਏ ਆ ਕਿਹਨਾਂ ਨੂੰ ਦੇਣੇ ਆ ਤੁਸੀਂ? ਇਹ ਭਾਜੀ ਸਾਡੇ ਕੋਲ ਜਿਹੜਾ ਵੀ ਕੋਈ ਇਲੈਕਟ੍ਰੋਨਿਕ ਦਾ ਸਮਾਨ ਖਰੀਦਦਾ ਜੀ ਇਹ ਸਾਰੇ ਗਿਫਟ ਕਿਸੇ ਨਾਲ ਕੁੱਕਰ ਹੈਗਾ ਜੀ ਚਪਾਤੀ ਬਾਕਸ ਹੈਗੇ ਆ ਬਾਊਲ ਸੈੱਟ ਹੈਗੇ ਆ ਸਾਰੇ ਗਿਫਟਸ ਅਲੱਗ-ਅਲੱਗ ਤਰ੍ਹਾਂ ਦੇ ਹੈਗੇ ਆ। ਜਿੱਦਾਂ ਇਹਦੇ ਵਿੱਚ ਆ ਹੈਗੀ ਆ ਜੀ ਇਹਦੇ ਵਿੱਚ ਤੁਸੀਂ ਭਾਂਡੇ ਟਿਕਾ ਕੇ ਰੱਖ ਦੇਣੇ ਆ ਜੀ ਪਾਣੀ ਸਰ ਜਿਹੜਾ ਹੈਗਾ ਇਹਨੇ ਸਰ ਵਗੈਰਾ ਸਾਰਾ ਆਪਣੇ ਆਪ ਹੀ ਲੈਣਾ ਹੈਗਾ ਜੀ ਤੁਸੀਂ ਸਿਰਫ ਇੱਥੋਂ ਬਾਹਰੋਂ ਟਾਈਮਰ ਇਹਦਾ ਸੈੱਟ ਕਰ ਦੇਣਾ ਇਹਨੇ ਗਰਮ ਪਾਣੀ ਦੇ ਨਾਲ ਸਟੀਮ ਦੇ ਨਾਲ ਕੱਪੜੇ ਜਿਹੜੇ ਆ ਤੁਹਾਡੇ ਬਰਤਨ ਸਾਫ਼ ਕਰ ਦੇਣੇ ਆ ਜੀ। ਬੈੱਡ ਦੇ ਵਿੱਚ ਆਪਣੇ ਕੋਲ ਹਰ ਤਰ੍ਹਾਂ ਦੇ ਬੈੱਡ ਅਵੇਲੇਬਲ ਆ ਸਟਾਰਟਿੰਗ ਜਿਹੜੀ ਆ 8000 ਤੋਂ ਬੈੱਡ ਆਪਣੇ ਕੋਲ ਸ਼ੁਰੂ ਹੋ ਜਾਂਦੇ ਬੈੱਡ ਬਾਕਸ ਵਾਲੇ ਬੈੱਡ ਆ ਕੋਈ ਸਿੰਪਲ ਨਹੀਂ ਹੈਗੇ ਇਹ ਦੇਖੋ ਤੁਸੀਂ ਅੰਦਰ ਵੀ ਇਹਦੇ ਕਿੰਨਾ ਰੰਗ ਰੁੰਗ ਪੇਂਟ ਕੀਤਾ ਨਹੀਂ ਤਾਂ ਉਦਾਂ ਛੱਡੇ ਹੁੰਦੇ ਆ ਆਮ ਜਿੱਦਾਂ ਸੈਟਿੰਗਾਂ ਨਾਲ ਹੁੰਦੀਆਂ ਕਈਆਂ ਦੀ ਰਿਕੁਆਇਰਮੈਂਟ ਹੁੰਦੀ ਭਾਜੀ ਸਮਾਨ ਰੱਖਣ ਨੂੰ ਪ੍ਰੋਬਲਮ ਆਉਂਦੀ ਆ ਅਸੀਂ ਬੈੱਡਾਂ ਦੇ ਨਾਲ ਸੈਟਿੰਗਾਂ ਵੀ ਨਾਲ ਲਾਈਆਂ ਹੋਈਆਂ ਆ ਲਓ ਆ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਭੰਨ ਲਓ ਇਹਨੂੰ ਕੁਛ ਨਹੀਂ ਹੁੰਦਾ ਨਹੀਂ ਤਾਂ ਨਾਰਮਲ ਦੇ ਵਿੱਚ ਤੁਸੀਂ ਜ਼ੋਰ ਨਾਲ ਮਾਰਾਂ ਨਹੀਂ ਤਾਂ ਡੈਂਟ ਜਿਹਾ ਪੈ ਜਾਂਦਾ ਹੈਗਾ ਭਾਜੀ ਆਮ ਤੁਸੀਂ ਕਿਤੇ ਵੀ ਚਲ ਜਾਓ ਤੁਹਾਨੂੰ 12-13000 ਤੋਂ ਸੋਫਾ ਘੱਟ ਨਹੀਂ ਮਿਲਣਾ ਜੀ ਸਾਡੇ ਕੋਲ 9.5 ਹਜ਼ਾਰ ਤੋਂ ਭਾਜੀ 5 ਸੀਟਰ ਸੋਫਾ ਸ਼ੁਰੂ ਹੋ ਤੁਹਾਡੇ ਘਰਾਂ ਦੇ ਕਰਟਨ ਹੈਗੇ ਆ ਤੁਹਾਡਾ ਇੰਟੀਰੀਅਰ ਉਦਾਂ ਦਾ ਤੁਸੀਂ ਮੈਚ ਕਰ ਸਕਦੇ ਆ ਜਿਹੜੀ ਮਰਜ਼ੀ ਕੰਪਨੀ ਦਾ ਮੋਬਾਈਲ ਫੋਨ ਲੈ ਲਓ ਉਹ ਵੀ ਤੁਹਾਡੇ ਕੋਲ ਸਾਡੇ ਕੋਲ ਸਾਰੀ ਰੇਂਜ ਜਿਹੜੀ ਹੈਗੀ ਆ ਪ੍ਰੋਪਰ ਮਿਲੂਗੀ ਜੀ ਇੱਥੇ ਲੈਪਟਾਪ ਵੀ ਮਿਲਦਾ ਹੈਗਾ ਲੈਪਟਾਪ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ ਇਹ ਭਾਜੀ ਸਾਡੇ ਜਿਹੜੀਆਂ ਆਫਰਸ ਹੈਗੀਆਂ ਨਾ ਜੀ 26 ਸਤੰਬਰ 2022 ਤੋਂ ਸਟਾਰਟ ਹੈਗੀਆਂ ਜੀ ਤੇ ਇਹ ਟਿਲ ਦੀਵਾਲੀ ਤੱਕ ਸਾਡੀਆਂ ਆਫਰਸ ਜਿਹੜੀਆਂ ਹੈਗੀਆਂ ਚੱਲਦੀਆਂ ਰਹਿਣਗੀਆਂ। ਸੋ ਜਿੱਡੀ ਆਪਣੇ ਘਰ ਦੇ ਵਿੱਚ ਨਾਰਮਲ ਦੇ ਵਿੱਚ ਅਲਮਾਰੀ ਹੁੰਦੀ ਹੈ ਨਾ ਅਲਮਾਰੀਆਂ ਜਿੱਡੀਆਂ ਜਿੱਡੀਆਂ ਫਰਿੱਜਾਂ ਵੀ ਇੱਥੇ ਆ ਚੁੱਕੀਆਂ ਨਾ ਹਰਲੇ ਪਾਸੇ ਜਿੱਦਾਂ ਹੁਣ ਅਸੀਂ
पानी लेना या बर्फ चाहिए है तो सू बार बार फ्रिज खोलने की लड़ नहीं हैगी, बारह तुम इन बटन दबो बारों ही पानी मिलेगा तो बारों ही बर्फ मिलेगी। ਸਲੋਜੀ ਇਸ ਵੇਲੇ ਤਿਉਹਾਰਾਂ ਦਾ ਮੌਸਮ ਸ਼ੁਰੂ ਹੋ ਚੁੱਕਾ ਅਤੇ ਖਾਸ ਤੌਰ 'ਤੇ ਮਾਲਪੁਰ ਦੇ ਇਲਾਕੇ ਦੇ ਲੋਕ ਕਹਿੰਦੇ ਸੀ ਵੀ ਸਾਨੂੰ ਦੱਸੋ ਕਿੱਥੇ ਜਾਈਏ ਵੀ ਜਿੱਥੇ ਸਾਨੂੰ ਬੈਸਟ ਆਪਸ਼ਨ ਮਿਲ ਜਾਵੇ, ਵਧੀਆ ਵਰਾਇਟੀ ਦਾ ਸਾਨੂੰ ਇਲੈਕਟ੍ਰੋਨਿਕ ਅਤੇ ਫਰਨੀਚਰ ਦਾ ਸਮਾਨ ਮਿਲ ਜਾਵੇ। ਸੋ ਲਾਸਟ ਈਅਰ ਅਸੀਂ ਇੱਥੇ ਆਏ ਸੀਗੇ ਮਲਿਕ ਇਲੈਕਟ੍ਰੋਨਿਕ ਅਤੇ ਫਰਨੀਚਰ ਸ਼ੋਰੂਮ ਮਾਲਪੁਰ 'ਤੇ, ਉੱਥੇ ਬਹੁਤ ਸਾਰੀਆਂ ਆਫਰਸ ਮਿਲੀਆਂ ਸੀ, ਅੱਜ ਵੀ ਅਸੀਂ ਇੱਥੇ ਆ ਗਏ ਹਾਂ। ਸੋ ਭਾਜੀ ਹੁਣ ਨਾਲ ਗੱਲਬਾਤ ਕਰਾਂਗੇ ਕਿਹੜੀਆਂ ਕਿਹੜੀਆਂ ਡੀਲਸ ਲੋਕਾਂ ਲੈ ਕੇ ਆ। ਭਾਜੀ ਇਸ ਸਾਲ ਤਾਂ ਪਿਛਲੇ ਸਾਲ ਨਾਲੋਂ ਤਾਂ ਇੰਨੀਆਂ ਕੁ ਜ਼ਿਆਦਾ ਇਸ ਵਾਰ ਅਟਰੈਕਟਿਵ ਆਫਰਸ ਹੈਗੇ ਆ ਹਰ ਪ੍ਰੋਡਕਟ ਨਾਲ। ਇਲੈਕਟ੍ਰੋਨਿਕ ਲੈ ਲਓ, ਫਰਨੀਚਰ ਲੈ ਲਓ, ਹਰ ਚੀਜ਼ ਦੇ ਨਾਲ ਗਿਫਟ ਫ੍ਰੀ ਹੈਗੇ ਆ, ਰੇਟ ਬਹੁਤ ਸਹੀ ਹੈਗੇ ਆ, ਬਹੁਤ ਅਟਰੈਕਟਿਵ ਆਫਰ ਹੈਗੇ ਆ, ਉਹ ਤੁਹਾਨੂੰ ਮੈਂ ਸਾਰੀ ਸ਼ੁਰੂ ਤੋਂ ਰੇਟ ਦਿਖਾ ਦਿੰਦਾ ਸਾਰੀ। ਚਲੋ ਆਪਾਂ ਪਹਿਲਾਂ ਇਲੈਕਟ੍ਰੋਨ ਤੋਂ ਸਟਾਰਟ ਕਰਦੇ ਹਾਂ, ਐਲਈਡੀ ਦੇ ਵਿੱਚ ਤੁਸੀਂ ਦੇਖ ਲਓ ਨਾ। ਸੋ ਆਪਾਂ 32 ਇੰਚ ਤੋਂ ਸਟਾਰਟ ਕਰਦੇ ਹਾਂ ਨਾ। ਜੀ ਜੀ ਭਾਜੀ। ਕਿੰਨੇ ਤੋਂ ਸਟਾਰਟ ਹੁੰਦੀ ਹੈ ਐਲਈਡੀ? 32 ਦੀ ਐਲਈਡੀ ਭਾਈ ਜਿਹੜੀ ਸਾਡੇ ਕੋਲ ਹੈਗੀ ਆ 6500 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ। ਜੀ 32 ਇੰਚ 6500 ਰੁਪਏ ਤੋਂ ਲੈ ਕੇ ਬਾਕੀ ਮਾਡਲ ਕੰਪਨੀਆਂ ਦੇ ਹਿਸਾਬ ਨਾਲ ਵੱਖੋ ਵੱਖ ਇਹਦੇ ਵਿੱਚ ਰੇਂਜ ਹੈਗੀ ਆ, ਵੈਰਾਈਟੀ ਸਾਰੀ ਮਿਲ ਜਾਣੀ ਆ, ਬ੍ਰਾਂਡ ਤੁਸੀਂ ਜਿਹੜਾ ਮਰਜ਼ੀ ਲੈ ਲਓ, ਯੂਨੀਵਰਸਲ ਹੈਗਾ, ਸੈਮਸੰਗ ਹੈਗਾ, ਐਲਜੀ ਹੈਗਾ, ਟੀਸੀਐਲ ਹੈਗਾ, ਬ੍ਰਾਂਡ ਜਿਹੜਾ ਮਰਜ਼ੀ ਲਾ ਲਓ। ਸੋ ਜਿਹੜੀ ਇਹ 32 ਇੰਚ ਦੀ ਐਲਈਡੀ ਹੈ 6500 ਰੁਪਏ ਤੋਂ ਸ਼ੁਰੂ ਹੈਗੀ ਆ। ਭਾਜੀ 32 ਇੰਚ ਤੋਂ ਬਾਅਦ ਹੋਰ ਕਿਹੜਾ ਕਿਹੜਾ ਸਾਈਜ਼ ਆ? 32 ਇੰਚ ਤੋਂ ਬਾਅਦ ਫਿਰ ਭਾਜੀ 40 ਇੰਚ ਆ ਜਾਂਦਾ ਜੀ, 40 ਤੋਂ ਬਾਅਦ 43 ਹੈਗਾ ਜੀ, 43 ਤੋਂ ਬਾਅਦ ਫਿਰ 50, 55, 65, ਮਤਲਬ ਜਿਹੜਾ ਸਾਈਜ਼ ਤੁਸੀਂ ਕਹੋਗੇ ਸਾਡੇ ਕੋਲ ਉਹ ਰੇਂਜ ਸਾਰੀ ਮਾਡਲ ਅਵੇਲੇਬਲ ਡਿਸਪਲੇ ਤੇ ਹੈਗੇ ਆ। ਇਹ ਤਾਂ ਜਿੱਦਾਂ ਮਰਜ਼ੀ ਸੱਟ ਚੋਟ ਲੱਗੀ ਜਾਵੇ ਇਹਨੂੰ ਕੋਈ ਵੀ ਫਰਕ ਨਹੀਂ ਪੈਂਦਾ ਜੀ। ਸੋ ਆਮ ਤੌਰ ਤੇ ਹੁੰਦਾ ਵੀ ਜੇ ਟੁੱਟ ਗਿਆ ਕਿਤੇ ਸ਼ੀਸ਼ਾ ਟੁੱਟ ਜਾਵੇ ਨਾ, ਇਹਨੂੰ ਜਿੱਦਾਂ ਮਰਜ਼ੀ ਕੋਈ ਵੀ ਹਿੱਟ ਕਰ ਲਵੇ ਇਹਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਸੋ ਐਲਈਡੀ ਦੇ ਵਿੱਚ ਬਹੁਤ ਸਾਰੀਆਂ, ਦੇਖੋ ਐਮਆਈ ਬ੍ਰਾਂਡ ਤੁਸੀਂ ਲੈਣਾ, ਟੀਸੀਐਲ ਦਾ ਤੁਸੀਂ ਲੈਣਾ ਹੈਗਾ, ਸੈਮਸੰਗ, ਮਤਲਬ ਬਹੁਤ ਸਾਰੇ ਬ੍ਰਾਂਡ ਹੈਗੇ ਆ, ਸਮਾਰਟ ਟੀਵੀ ਹੈਗੇ ਆ, ਇਹ ਤੁਸੀਂ ਇੱਥੋਂ ਅੱਗੇ ਲੈ ਕੇ ਜਾ ਸਕਦੇ ਆ। ਸੋ ਖਾਸ ਡੀਲਸ ਜੇ ਕਿਸੇ ਨੇ ਲੈਣੀ ਹੈਗੀ ਆ ਐਲਈਡੀ ਟੀਵੀ, ਹੋਰ ਕੀ ਕੀ ਡੀਲਸ ਹੈਗੇ ਆ? ਕੋਈ ਵੀ ਕਸਟਮਰ ਸਾਡੇ ਕੋਲੋਂ ਐਲਈਡੀ ਖਰੀਦਦਾ ਹੈਗਾ ਉਹਦੇ ਵਿੱਚ ਕਿਸ਼ਤਾਂ ਦੇ ਵਿੱਚ ਖਰੀਦਣੀ ਆ ਤੇ ਇੱਕ ਤਾਂ ਵਿਆਜ ਕੋਈ ਨਹੀਂ ਲੱਗੂਗਾ, ਔਰ ਇਸ ਨਵਰਾਤਰਿਆਂ ਦੇ ਵਿੱਚ ਆਪਾਂ ਜਿਹੜੀ ਹੈਗੀ ਆ ਕਸਟਮਰ ਦਾ ਬਜਾਜ ਦਾ ਕਾਰਡ ਬਿਲਕੁਲ ਫ੍ਰੀ ਆਫ ਕਾਸਟ ਬਣਾ ਰਹੇ ਆ ਜੀ। ਉਹਦਾ ਵੀ ਲੱਖ ਤੋਂ 700 ਰੁਪਏ ਕੰਪਨੀ ਬਜਾਜ ਕੰਪਨੀ ਲੱਗ ਲੈਂਦੀ ਆ, ਉਹ 700 ਰੁਪਏ ਦਾ ਕੋਈ ਖਰਚਾ ਗਾਹਕ ਦਾ ਨਹੀਂ ਹੋਊਗਾ। ਇਹਦੇ ਉੱਤੇ ਤੁਸੀਂ ਲਿਖਿਆ ਹੈਗਾ ਨੇਮ ਵੀ ਲਿਖਿਆ, ਇਹ ਕੀ ਹੈ, ਕੀ ਚੀਜ਼ ਹੈ ਇਹ? ਭਾਜੀ ਹਿਤਾਸ਼ੀ ਕੰਪਨੀ ਦੀ ਇੱਕ ਟਰਾਲੀ ਹੈ ਜੀ, ਇਹ ਇਕੱਲੀ ਟਰਾਲੀ ਨਹੀਂ ਹੈਗੀ, ਇਹਦੇ ਵਿੱਚ ਮੈਂ ਤੁਹਾਨੂੰ ਸਿਸਟਮ ਵੀ ਕਰਕੇ ਦਿਖਾਉਂਦਾ, ਐਜ਼ ਇਟ ਦੇਖਣ ਨੂੰ ਤਾਂ ਇਹ ਟਰਾਲੀ ਲੱਗਦੀ ਹੈ ਜੀ। ਸਾਡੇ ਕੋਲ ਇਹਦਾ ਰਿਮੋਟ ਕੰਟਰੋਲ ਹੈਗਾ ਭਾਜੀ, ਆਹ ਤੁਸੀਂ ਦੇਖੋ ਜੀ। ਸੋ ਇਹ ਤਾਂ ਇੱਕ ਬੜੀ ਵਧੀਆ ਚੀਜ਼ ਆ, ਤੁਹਾਡੇ ਘਰ ਦੇ ਵਿੱਚ ਸਪੇਸ ਨਹੀਂ ਹੁੰਦੀ ਜਾਂ ਤੁਹਾਨੂੰ ਡਰ ਲੱਗਦਾ ਵੀ ਬੱਚਿਆਂ ਦੇ ਨਾਲ ਟੁੱਟ ਨਾ ਜਾਵੇ ਜਾਂ ਤੁਸੀਂ ਲੰਬੇ ਟਾਈਮ ਲਈ ਕਿਤੇ ਬਾਹਰ ਜਾਣਾ, ਆਹ ਦੇਖੋ ਨਾ, ਇਹ ਹੈਗੀ ਟਰਾਲੀ ਆ, ਤੁਸੀਂ ਬਟਨ ਦਾ ਪ੍ਰੈਸ ਕਰਦੇ ਆ ਤੇ ਬਾਹਰ ਆ ਜਾਂਦੀ ਆ, ਤੁਸੀਂ ਇਹਨੂੰ ਦੇਖ ਲਓ ਜੋ ਵੀ ਆਪਣਾ ਇੱਥੇ ਸਾਰਾ ਦਿਨ ਦੇਖਣਾ ਤੁਸੀਂ, ਬਾਅਦ ਚ ਜਦੋਂ ਤੁਸੀਂ ਜਾਣਾ ਇਹਨੂੰ ਬੰਦ ਕਿੱਦਾਂ ਕਰਨਾ ਜੀ? ਆਹ ਲਓ ਭਾਜੀ, ਹੋ ਗਏ ਬੰਦ ਹੋ ਗਏ। ਆਹ ਦੇਖੋ ਰਿਮੋਟ ਦੇ ਉੱਤੇ ਤੁਸੀਂ ਇਹਨੂੰ ਬੰਦ ਕਰ ਸਕਦੇ ਆ। ਸਮਾਨ ਤੁਸੀਂ ਆਪਣਾ ਵਿੱਚ ਵੱਖਰਾ ਰੱਖ ਸਕਦੇ ਆ ਜੀ, ਟੀਵੀ ਦੀ ਟੀਵੀ ਇਹਦੇ ਵਿੱਚ। ਭਾਜੀ ਕਿੰਨੇ ਇੰਚ ਦੀ ਹੈਗੀ ਇਹ? ਇਹਦੇ ਵਿੱਚ ਭਾਜੀ ਤਾਂ ਆਹ ਜਿਹੜਾ ਟਰਾਲੀ ਵਿੱਚ ਫਿੱਟ ਹੈਗੀ ਹੈ ਇਹ ਤਾਂ 40 ਇੰਚ ਦੀ ਆ ਜੀ, ਬਾਕੀ ਤੁਸੀਂ ਆਪਣੇ ਅਕੋਰਡਿੰਗ ਜਿੱਦਾਂ ਦਾ 43 ਇੰਚ ਵਿੱਚ ਜਾਂ 50 ਇੰਚ ਵਿੱਚ ਵੀ ਜਿਹੜਾ ਟਰਾਲੀ ਦਾ ਸਾਈਜ਼ ਕਹੋਗੇ ਆਪਣੇ ਕੋਲ ਸਾਰੇ ਸਾਈਜ਼ ਮਿਲ ਜਾਣਗੇ। ਨਹੀਂ 50 ਇੰਚ ਵੀ ਤੁਸੀਂ ਇਹ 'ਚ ਫਿੱਟ ਕਰ ਸਕਦੇ ਹੋ? ਬਿਲਕੁਲ ਬਿਲਕੁਲ, ਉਹ ਥੋੜਾ ਸਾਈਜ਼ ਵੱਡਾ ਹੋਊਗਾ, ਉਹ ਟਰਾਲੀ ਆਪਣੇ ਕੋਲ ਅਵੇਲੇਬਲ ਆ, 50 55 ਇੰਚ ਤੱਕ ਵੀ ਮਿਲ ਜਾਏਗੀ। ਇਸ ਤੋਂ ਇਲਾਵਾ ਭਾਜੀ ਅਸੀਂ ਜਿਹੜੇ ਹੈਗੇ ਆ ਸਾਡੇ ਕੋਲ ਇਨਵਰਟਰ ਬੈਟਰੀ ਦੀ ਰੇਂਜ ਵੀ ਪੂਰੀ ਮਿਲ ਜਾਣੀ, ਜਿੱਦਾਂ ਹੁਣ ਬ੍ਰਾਂਡ ਦੇ ਵਿੱਚ ਆਉਂਦਾ ਹੈਗਾ ਲਿਵਗਾਰਡ, ਇਸ ਟਾਈਮ ਸਭ ਤੋਂ ਟੌਪ ਤੇ ਬ੍ਰਾਂਡ ਹੈਗਾ ਜੀ। ਜੀ ਜੀ, ਲਿਵਗਾਰਡ ਦਾ ਇਨਵਰਟਰ ਬੈਟਰੀ ਲੈ ਲਓ। ਇਸ ਤੋਂ ਇਲਾਵਾ ਜੇ ਤੁਸੀਂ ਆਪਣੀ ਕੋਠੀਆਂ ਦੇ ਵਿੱਚ ਪੱਖੇ ਲਾਉਣੇ ਹੈਗੇ ਆ, ਓਰੀਐਂਟ, ਹੈਵਲਸ, ਜਿਹੜੀ ਮਰਜ਼ੀ ਕੰਪਨੀ ਦਾ ਪੱਖਾ ਲੈ ਲਓ, ਉਹ ਅਸੀਂ ਸਾਰੀ ਫੁੱਲ ਫਲੈਸ਼ ਰੇਂਜ ਡੀਲ ਕਰਦੇ ਹਾਂ ਜੀ। ਇਹਨਾਂ ਤੋਂ ਇਲਾਵਾ ਜਿਹੜੀ ਮਰਜ਼ੀ ਕੰਪਨੀ ਦੇ ਮੋਬਾਈਲ ਫੋਨ ਜਿੱਦਾਂ ਕਿ ਓਪੋ, ਵੀਵੋ, ਸੈਮਸੰਗ, ਐਮਆਈ, ਜਿਹੜੀ ਮਰਜ਼ੀ ਕੰਪਨੀ ਦਾ ਮੋਬਾਈਲ ਫੋਨ ਲੈ ਲਓ, ਉਹ ਵੀ ਤੁਹਾਡੇ ਕੋਲ ਸਾਡੇ ਕੋਲ ਸਾਰੀ ਰੇਂਜ ਜਿਹੜੀ ਹੈਗੀ ਆ ਪ੍ਰੋਪਰ ਮਿਲੂਗੀ ਜੀ। ਸੋ ਇੱਥੇ ਇਹ ਵੀ ਹੈਗਾ ਵੀ ਤੁਹਾਨੂੰ ਨਾ ਇੱਕੋ ਹੀ ਸ਼ਰਤ ਜਿਹੜਾ ਸਾਰਾ ਸਮਾਨ ਮਿਲ ਜਾਂਦਾ, ਜਿੱਥੇ ਤੁਹਾਨੂੰ ਮੋਬਾਈਲ ਮਿਲਦੇ ਆ, ਤੁਹਾਨੂੰ ਇਨਵਰਟਰ ਮਿਲਦੇ ਆ, ਤੁਹਾਨੂੰ ਹੋਰ ਸਮਾਨ ਮਿਲਦਾ, ਪੱਖੇ ਮਿਲਦੇ, ਤੁਹਾਨੂੰ ਇੱਥੇ ਲੈਪਟੋਪ ਵੀ ਮਿਲਦਾ ਹੈਗਾ। ਲੈਪਟੋਪ ਦੇ ਵਿੱਚ ਵੀ ਬਹੁਤ ਸਾਰੀ ਵਰਾਇਟੀ ਆ, ਬਹੁਤ ਸਾਰੇ ਇੱਥੇ ਪ੍ਰਾਈਜ਼ ਘੱਟ ਆ, ਇਹਨਾਂ ਨੂੰ ਵੀ ਬੰਦਾ ਕਿਸ਼ਤਾਂ ਦੇ ਜੀ। ਹਾਂਜੀ ਹਾਂਜੀ ਭਾਅ ਜੀ, ਸਾਡੀ ਦੁਕਾਨ 'ਤੇ ਜਿਹੜਾ ਵੀ ਸਮਾਨ ਕੋਈ ਪਿਆ ਹੈਗਾ, ਅਗਰ ਤੁਸੀਂ ਉਹਨੂੰ ਕਿਸ਼ਤਾਂ ਦੇ ਵਿੱਚ ਖਰੀਦਣਾ ਚਾਹੁੰਦੇ ਆ, ਤਾਂ ਹਰ ਕਸਟਮਰ ਲਈ ਫੈਸਿਲਿਟੀ ਹੈਗੀ ਆ ਇੰਸਟਾਲਮੈਂਟ ਦੀ, ਚਾਹੇ ਤੁਸੀਂ ਲੈਪਟੋਪ ਲੈ ਲਓ, ਚਾਹੇ ਮੋਬਾਈਲ ਫੋਨ ਲੈ ਲਓ, ਚਾਹੇ ਇਲੈਕਟ੍ਰੋਨਿਕ ਅਤੇ ਚਾਹੇ ਫਰਨੀਚਰ, ਸਾਰਾ ਸਮਾਨ ਜਿਹੜਾ ਹੈਗਾ ਕਿਸ਼ਤਾਂ ਦੇ ਵਿੱਚ ਆਪਣੇ ਕੋਲ ਮਿਲਦਾ ਹੈ ਭਾਅ ਜੀ। ਸੋ ਭਾਅ ਜੀ ਆਪਾਂ ਵਾਸ਼ਿੰਗ ਮਸ਼ੀਨ ਦੀ ਵੀ ਗੱਲ ਕਰਦੇ ਹਾਂ, ਇਹਦੇ ਵਿੱਚ ਕਿੰਨੇ ਤੋਂ ਸਟਾਰਟਿੰਗ ਮਾਡਲ ਹੋ ਜਾਂਦਾ, ਕਿਹੜਾ ਬ੍ਰਾਂਡ ਹੈਗਾ ਅਤੇ ਕਿੰਨੇ ਕਿਲੋ ਦੀ ਹੁੰਦੀ? ਇਹ ਜਿਹੜੀ ਹੈਗੀ ਨਾ ਭਾਅ ਜੀ, ਵਰਲਪੂਲ ਕੰਪਨੀ ਦੀ ਆ, 7 ਕਿਲੋ ਇਹਦੀ ਕਪੈਸਿਟੀ ਹੈਗੀ ਆ, 7 ਕਿਲੋ ਤੱਕ ਕੱਪੜੇ ਆਪਾਂ ਇਹਦੇ ਵਿੱਚ ਧੋ ਸਕਦੇ ਹਾਂ ਜੀ। ਜੀ, 5 ਸਾਲ ਦੀ ਇਹਦੀ ਮੋਟਰ ਦੀ ਵਾਰੰਟੀ ਆ ਜੀ। ਜੀ, ਇਹ ਜਿਹੜੀ ਵਰਲਪੂਲ ਦੀ ਹੈਗੀ ਆ 9,500 ਰੁਪਏ ਦੀ ਮਸ਼ੀਨ ਪਊਗੀ, ਔਰ ਦੀਵਾਲੀ ਦੇ ਜਿਹੜੇ ਗਿਫਟ
7 kg ਮਿਲਣੀ ਆ ਇਹਦੀ ਗਰੰਟੀ ਵਾਰੰਟੀ ਫੁੱਲ ਹੈਗੀ ਆ ਆ ਜਿੱਦਾਂ ਮਾਡਲ ਆਇਆ ਭਾਜੀ ਗੋਦਰੇਜ ਦਾ ਹੁਣ ਇਹਦੇ ਵਿੱਚ ਖਾਸੀਅਤ ਕੀ ਹੈਗੀ ਆ ਇੱਕ ਤਾਂ ਜਿਹੜਾ ਦਾ ਧੋਣੇ ਵਾਲਾ ਟੱਕਣ ਆ ਇਹ ਫਿਕਸ ਆ ਨਾਲ ਚੱਕ ਕੇ ਬਾਹਰ ਰੱਖਣ ਦੀ ਲੋੜ ਨਹੀਂ ਪੈਂਦੀ ਜੀ ਸਭ ਤੋਂ ਮੇਨ ਖਾਸੀਅਤ ਭਾਜੀ ਦਾ ਟੱਬ ਚੈੱਕ ਕਰੋ ਜੀ ਸਟੀਲ ਦਾ ਟੱਬ ਆ ਜੀ ਆਮ ਮਸ਼ੀਨਾਂ ਦੇ ਜਿਹੜੇ ਟੱਬ ਹੁੰਦੇ ਨਾ ਉਹ ਹੁੰਦੇ ਪਲਾਸਟਿਕ ਦੇ ਟੁੱਟ ਗਏ ਖਰਾਬ ਹੋ ਗਏ ਸਟੀਲ ਟੱਬ ਆ ਨਾ ਇਹਦਾ ਕੋਈ ਟੁੱਟਣ ਦਾ ਡਰ ਆ ਨਾ ਕੋਈ ਖਰਾਬ ਹੋਣ ਦਾ ਡਰ ਆ ਜੀ ਆ ਸੁਕਾਣੇ ਵਾਲਾ ਵੀ ਜਿਹੜਾ ਹੈਗਾ ਇਹ ਵੀ ਇਹਦਾ ਸਟੀਲ ਦਾ ਹੀ ਆ ਗਿਆ ਜੀ ਸਭ ਤੋਂ ਮੇਨ ਗੱਲ ਇਹਦੇ ਵਿੱਚ ਕੀ ਆ ਜਾਣੀ ਆ ਭਾਈ ਜਿਹੜੇ ਦੇ ਟੱਕਣ ਦੇ ਕਵਰ ਆ ਦੇ ਜਦੋਂ ਤੁਸੀਂ ਬਟਨ ਯੂਜ਼ ਕਰਨੇ ਆ ਟੱਕਣ ਖੋਲ ਲਓ ਇਹਦਾ ਕੋਈ ਪਾਣੀ ਪੈਣ ਦਾ ਡਰ ਨਹੀਂ ਕੋਈ ਮਿੱਟੀ ਘਟਣ ਦਾ ਡਰ ਨਹੀਂ ਮਾਡਲ ਦੇਖਣ ਨੂੰ ਵੀ ਸੋਹਣਾ ਲੱਗਦਾ ਨਾਲੇ ਟੱਬ ਅੰਦਰੋਂ ਸਟੀਲ ਦੇ ਆ ਜਿਵੇਂ ਨਾਰਮਲ ਦੇ ਵਿੱਚ ਆ ਬਟਨ ਜਿਹਾ ਬਾਹਰ ਹੈਗੇ ਆ ਇਹਦੇ ਬਟਨ ਅੰਦਰ ਆ ਉਹ ਵੀ ਸਿਕਿਉਰ ਹੈਗੇ ਆ ਕੋਈ ਪਾਣੀ ਪੂਣੀ ਦਾ ਕੋਈ ਚੱਕਰ ਨਹੀਂ ਸੈਮਸੰਗ ਦੀ ਵੀ ਭਾਈ ਜਿਹੜੀ ਰੇਂਜ ਹੈਗੀ ਆ 7 ਕਿਲੋ 7.5 ਕਿਲੋ 8 ਕਿਲੋ 8.5 ਕਿਲੋ ਮਤਲਬ ਸੈਮਸੰਗ ਦੇ ਵਿੱਚ ਵੀ ਰੇਂਜ ਤੁਹਾਨੂੰ ਜਿਹੜੀ ਹੈਗੀ ਆ 11.5 ਕਿਲੋ ਤੱਕ ਵੀ ਮਸ਼ੀਨ ਆਪਣੇ ਕੋਲ ਅਵੇਲੇਬਲ ਆ ਭਾਜੀ 6 ਕਿਲੋ 6.5 ਕਿਲੋ ਤਾਂ ਹਰੇਕ ਨੇ ਘਰਾਂ 'ਚ ਯੂਜ਼ ਕੀਤੀ ਆ ਯਾਰੀ ਜੀ ਆ ਜਿਹੜੀ ਮਸ਼ੀਨ ਹੈਗੀ ਆ 7 ਕਿਲੋ ਦੀ ਕਪੈਸਿਟੀ ਆ ਜੀ 7 ਕਿਲੋ ਤੱਕ ਕੱਪੜੇ ਇਹਦੇ ਵਿੱਚ ਧੋ ਹੋ ਜਾਂਦੇ ਆ ਫੁੱਲੀ ਆਟੋਮੈਟਿਕ ਆ ਪਾਣੀ ਸਰਵ ਜੋ ਹੈਗਾ ਸਾਰਾ ਆਟੋਮੈਟਿਕ ਆ ਜੀ ਜੀ ਉਦਾਂ ਵੈਸੇ ਦਾ ਜਿਹੜਾ ਆਨਲਾਈਨ ਪ੍ਰਾਈਸ ਤੁਸੀਂ ਚੈੱਕ ਕਰੋਗੇ 19,000 ਰੁਪਏ ਆ ਜੀ ਇਹ ਤੁਹਾਨੂੰ ਜਿਹੜੀ ਹੈਗੀ 16,500 ਰੁਪਏ ਦੇ ਵਿੱਚ 7 ਕਿਲੋ ਦੀ ਫੁੱਲੀ ਆਟੋਮੈਟਿਕ ਮਸ਼ੀਨ ਮਿਲੂਗੀ ਭਾਈ ਸੋ ਇਹ ਵੀ ਤੁਸੀਂ ਦੇਖੋ ਵੀ 18 19,000 ਦੀਆਂ ਵਾਸ਼ ਮਸ਼ੀਨਾਂ ਪਰ ਕੈਲਵਿਨੇਟਰ ਬ੍ਰਾਂਡ ਬਹੁਤ ਵੱਡਾ ਆ 7 ਕਿਲੋ ਦੀ ਆਟੋਮੈਟਿਕ ਆ ਸੋ ਭਾਜੀ ਜਿਹੜੀਆਂ ਆਟੋਮੈਟਿਕ ਹੈਗੀਆਂ ਹਨਾ ਇਹ ਟੌਪ ਲੋਡਡ ਹੈਗੀਆਂ ਮੈਂ ਦੇਖ ਰਿਹਾ ਇਹਦੇ ਵਿੱਚ ਬ੍ਰਾਂਡ ਕਿਹੜੇ ਕਿਹੜੇ ਆ ਭਾਜੀ ਬ੍ਰਾਂਡ ਆਪਣੇ ਕੋਲ ਸਾਰੇ ਮਿਲ ਜਾਣੇ ਜਿੱਦਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਕੈਲਵਿਨੇਟਰ ਦਿਖਾਇਆ ਕੈਲਵਿਨੇਟਰ ਮਿਲੂਗਾ ਜੀ ਗੋਦਰੇਜ ਵੀ ਹੈਗਾ ਜੀ ਉਸ ਤੋਂ ਬਾਅਦ ਵਰਲਪੂਲ ਵੀ ਆ ਜਾਣਾ ਜੀ IFBB ਵੀ ਆਪਣੇ ਕੋਲ ਅਵੇਲੇਬਲ ਹੈ ਜੀ ਜੀ ਬਾਕੀ ਜਿੱਦਾਂ ਹੁਣ ਆ ਫੁੱਲ ਫਲੈਸ਼ ਰੇਂਜ ਜਿਹੜੀ ਸੈਮਸੰਗ ਦੀ ਹੈਗੀ ਆ ਸੈਮਸੰਗ ਦੇ ਵਿੱਚ ਜਿਹੜਾ ਮਰਜ਼ੀ ਸਾਈਜ਼ ਲੈ ਲਓ 10 ਕਿਲੋ 9 ਕਿਲੋ 11 ਕਿਲੋ ਜਿਹੜਾ ਮਰਜ਼ੀ ਤੁਸੀਂ ਲਓਗੇ ਸਾਈਜ਼ ਔਰ ਬ੍ਰਾਂਡ ਆਪਣੇ ਕੋਲ ਸਾਰੇ ਹੈਗੇ ਆ ਭਾਜੀ ਇੱਕ ਗੱਲ ਹੋਰ ਦੱਸੋ ਕਿਸੇ ਕੋਲ ਪੈਸੇ ਨਹੀਂ ਹੈਗੇ ਕੈਸ਼ ਹੈ ਨਹੀਂ ਹੈ ਨਾ ਉਹ ਕੋਈ ਕਿਸ਼ਤਾ ਕੁਸ਼ਤਾ ਵਾਲਾ ਕੋਈ ਹੈਗਾ ਸਮਾਂ ਤੇ ਕੋਈ ਪੈਸਾ ਬਿਲਕੁਲ ਭਾਜੀ ਉਹ ਕਿਸ਼ਤਾ ਦੇ ਵਿੱਚ ਵੀ ਆਪਣੇ ਕੋਲ ਕੀ ਹੈਗਾ ਜੇ ਕਿਸੇ ਕੋਲ ਪੈਸਾ ਨਹੀਂ ਵੀ ਹੈਗਾ ਨਾ ਸਿਰਫ 1 ਰੁਪਿਆ ਦੇ ਕੇ ਸਾਡੇ ਕੋਲੋਂ ਇਲੈਕਟ੍ਰੋਨਿਕ ਦਾ ਸਮਾਨ ਜਿਹੜਾ ਮਰਜ਼ੀ ਲੈ ਲਵੇ ਉਹਦੇ ਕੋਲ ਕੋਈ ਇਦਾਂ ਦਾ ਨਹੀਂ ਲੈਣਾ ਵੀ 1000 ਪਹਿਲਾਂ ਦੇ ਦਿਓ 2000 1 ਰੁਪਿਆ ਦੇ ਕੇ ਆਪਾਂ ਜਿਹੜਾ ਹੈਗਾ ਇਲੈਕਟ੍ਰੋਨਿਕ ਦਾ ਸਮਾਨ ਕੋਈ ਉਹਦ੾ ਵਿਆਜ ਕਿੰਨੇ ਪਰਸੈਂਟ ਹੁੰਦਾ 0% ਭਾਜੀ ਤੁਸੀਂ ਨੇ ਤਾਂ ਜਾ ਕੇ ਦੇਖੋ ਜੀ ਇੱਥੇ ਆਮ ਦੁਕਾਨਦਾਰ ਕੀ ਕਰਦੇ ਆ 600 ਰੁਪਿਆ ਕਾਰਡ ਦਾ ਵੱਖਰਾ ਲੈਂਦੇ ਆ ਇੰਸ਼ੋਰੈਂਸ ਵੱਖਰੀ ਪਾਉਂਦੇ ਆ ਵਿਆਜ ਵੱਖਰਾ ਲਾਉਂਦੇ ਆ ਸਾਡੇ ਕੋਲ ਇਦਾਂ ਦਾ ਕੋਈ ਸਿਸਟਮ ਨਹੀਂ ਹੈਗਾ ਇਲੈਕਟ੍ਰੋਨਿਕ ਦਾ ਕੋਈ ਵੀ ਸਮਾਨ ਤੁਸੀਂ ਲੈਣਾ ਸਿਰਫ 1 ਰੁਪਿਆ ਦੇ ਕੇ ਤੁਸੀਂ ਸਮਾਨ ਲੈ ਜਾਓ ਭਾਵੇਂ 20,000 ਦਾ ਲੈ ਜਾਓ 1,00,000 ਰੁਪਏ ਦਾ ਲੈ ਜਾਓ 50,000 ਦਾ ਲੈ ਜਾਓ ਬਜਾਜ ਫਾਈਨਾਂਸ ਦੇ ਆਸਾਨ ਕਿਸ਼ਤਾਂ ਦੇ ਦਿੱਤੇ ਜਾਂਦਾ 0% ਸੋ ਕਿਸੇ ਵੇਲੇ ਕਿਸੇ ਕੋਲ ਕ੍ਰੈਡਿਟ ਕਾਰਡ ਡੈਬਿਟ ਕਾਰਡ ਹੁੰਦਾ ਉਹ ਜਦੋਂ ਦੁਕਾਨਾਂ 'ਤੇ ਜਾਂਦੇ ਉਹ ਕਹਿੰਦੇ 3% ਲੱਗਦਾ ਸਵਾਈਪ ਚਾਰਜਸ ਕੋਈ ਉਹਦਾ ਖਰਚਾ ਤੁਸੀਂ ਲੈਂਦੇ ਹੋ ਨਹੀਂ ਇੱਥੇ ਭਾਜੀ ਉਲਟਿਆ ਕੰਮ ਤੁਸੀਂ ਸਾਡੇ ਕੋਲੋਂ ਜੇ HDFC ਐਕਸਿਸ ਬੈਂਕ ICICI ਬੈਂਕ ਤੁਹਾਡੇ ਕੋਲ ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਹੈਗੇ ਆ ਸਾਡੇ ਕੋਲ ਉਹ ਕਾਰਡ ਦੇ ਥਰੂ ਸ਼ਾਪਿੰਗ ਕਰੋ ਕੋਈ ਉੱਤੇ 2-3% ਦਾ ਖਰਚਾ ਆਪਾਂ ਕੋਈ ਨਹੀਂ ਲੈਣਾ ਉਲਟੋ ਦੇ ਉੱਤੇ ਆਪਾਂ ਤੁਹਾਨੂੰ 10% ਜਿਹੜਾ ਹੈਗਾ ਵਾ ਉਹ ਵੱਖਰੀ ਲੈਸ ਦਵਾਂਗੇ ਕਿਹੜੀਆਂ ਕਿਹੜੀਆਂ ਬੈਂਕਾਂ ਸਪੋਜ਼ ਜੇ ਸਾਡੀ ਤੁਹਾਡੀ ਡੀਲ ਹੋ ਗਈ ਆ ਚੀਜ਼ ਤੁਹਾਡੀ ਮੇਰੀ ਡੀਲ ਹੋ ਗਈ ਆ 16,000 ਦੀ ਮਸ਼ੀਨ ਆ ਤੁਸੀਂ ਮੈਨੂੰ HDFC ਦਾ ਕਾਰਡ ਦੇਣਾ ਜੀ ਆਪਾਂ ਤੁਹਾਡੇ ਕੋਲੋਂ ਪੇਮੈਂਟ ਕਾਰਡ ਥਰੂ ਲੈਣੀ ਆ ਜੀ ਇਹਦੇ ਉੱਤੇ 16,000 ਦੀ ਮਸ਼ੀਨ ਦੇ ਉੱਤੇ 10% ਤੁਹਾਨੂੰ ਕੈਸ਼ਬੈਕ ਵੱਖਰਾ ਹੋਊਗਾ 1600 ਰੁਪਿਆ ਹੋਰ ਡਿਸਕਾਊਂਟ ਮਿਲੂ ਤੇ ਬਾਕੀ ਜਿਹੜੀ ਵੀ ਸਾਡੀ ਇਹ ਭਾਜੀ ਵੀਡੀਓ ਨੂੰ ਵੱਧ ਤੋਂ ਵੱਧ ਕੋਈ ਸ਼ੇਅਰ ਕਰੂਗਾ ਲਾਈਕ ਕਰੂਗਾ ਜੀ ਉਹਦੇ ਵਾਸਤੇ ਵੀ ਅਸੀਂ ਅਲੱਗ ਆਫਰਸ ਰੱਖੀਆਂ ਹੋਈਆਂ ਜੀ ਸਭ ਤੋਂ ਪਹਿਲਾਂ ਤਾਂ ਜਿੱਦਾਂ ਹੁਣ ਆ ਹੈਗੀ ਆ ਸੈਮਸੰਗ ਕੰਪਨੀ ਦੀ 6.5 ਕਿਲੋ ਦੀ ਮਸ਼ੀਨ ਹੈਗੀ ਆ ਜੀ ਫੁੱਲੀ ਆਟੋਮੈਟਿਕ ਇੱਕ ਤਾਂ ਇਹ ਵਾਲੀ ਮਸ਼ੀਨ ਜਿਹੜੀ ਹੈਗੀ ਆ ਅਸੀਂ ਉਹ ਕਸਟਮਰ ਨੂੰ ਫ੍ਰੀ ਆਫ ਕਾਸਟ ਦਵਾਂਗੇ ਜਿਹੜਾ ਵੱਧ ਤੋਂ ਵੱਧ ਸ਼ੇਅਰ ਔਰ ਲਾਈਕ ਕਰੂਗਾ ਜੀ ਉਸ ਤੋਂ ਇਲਾਵਾ ਵੀ ਸਾਡੇ ਕੋਲ ਜਿਹੜੀ ਹੈਗੇ ਆ ਆ ਪ੍ਰੈਸਾਂ ਹੈਗੀਆਂ ਜੀ 6 ਪ੍ਰੈਸਾਂ ਹੈਗੀਆਂ ਜੀ ਇਹ ਇਹ ਵੀ ਨਾਲ ਆਪਾਂ ਜਿਹੜੀਆਂ ਹੈਗੀਆਂ ਫ੍ਰੀ ਆਫ ਕਾਸਟ ਲਾਈਕ ਸ਼ੇਅਰ ਸੋ ਹੁਣੇ ਤੁਸੀਂ ਹਨਾ ਜਿਹੜਾ ਕੰਮ ਕਰਨਾ ਜਿਹਦੇ ਕੋਲ ਪੈਸਾ ਨਹੀਂ ਤੁਸੀਂ 1 ਰੁਪਿਆ ਵੀ ਨਹੀਂ ਖਰਚਣਾ ਚਾਹੁੰਦੇ ਪਰ ਵਾਸ਼ਿੰਗ ਮਸ਼ੀਨ ਲੈਣੀ ਆ ਸੋ ਹੁਣੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਲਦੀ ਨੂੰ ਸ਼ੇਅਰ ਕਰ ਦਿਓ ਜਿਹੜਾ ਵੱਧ ਵੀਡੀਓ ਸ਼ੇਅਰ ਕਰੂਗਾ ਦੇਖੋ ਜਿਹੜੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਸੈਮਸੰਗ ਦੀ 6.5 ਕਿਲੋ ਵਾਲੀ ਆ ਇਹ ਤੁਹਾਨੂੰ ਟੋਟਲ ਫ੍ਰੀ ਮਿਲਣੀ ਆ ਤੁਸੀਂ ਵੀਡੀਓ ਸ਼ੇਅਰ ਕਰਨੀ ਲਾਈਕ ਕਰਨੀ ਕਮੈਂਟ ਕਰਨੀ ਗੱਲ ਇੱਥੇ ਨਹੀਂ ਪਹਿਲੇ ਕਸਟਮਰ ਨੂੰ ਉਹ ਦਿੱਤੀ ਜਾਊਗੀ ਜਿਹੜੇ ਉਸ ਤੋਂ ਬਾਅਦ 6 ਕਸਟਮਰ ਲੱਕੀ ਹੈਗੇ ਆ ਤੁਹਾਨੂੰ ਆ 6 ਪ੍ਰਸਤਾ ਫ੍ਰੀ ਮਿਲਣੀ ਆ ਅੱਜ ਕੱਲ ਭਾਜੀ ਬੜਾ ਚੱਲਦਾ ਆਟੋਮੋਟਿਵ ਵਿੱਚ ਜਿਵੇਂ ਫਰੰਟ ਲੋਡਡ ਆ ਕਹਿੰਦੇ ਵੀ ਵਾਈਫਾਈ ਵਾਲੀਆਂ ਮਸ਼ੀਨਾਂ ਵੀ ਆਈਆਂ ਆ ਉਹ ਕਿੱਦਾਂ ਆਪਰੇਟ ਕਰੀ ਦਾ ਥੋੜਾ ਦੱਸੋ ਉਹਦੇ ਬਾਰੇ ਇਹਦੇ ਵਿੱਚ ਜਿੱਦਾਂ ਹੁਣ ਭਾਜੀ ਆ ਮਸ਼ੀਨ ਹੈਗੀ ਸੈਮਸੰਗ ਦੀ ਆ ਜੀ ਇਹਦੇ ਵਿੱਚ ਖਾਸੀਅਤ ਕੀ ਹੈਗੀ ਆ ਇਹ ਵਾਈਫਾਈ ਨਾਲ ਅਟੈਚ ਹੋ ਜਾਣੀ ਆ ਤੁਸੀਂ ਕਿਤੇ ਵੀ ਬਾਹਰ ਆਪਣੇ ਭਾਵੇਂ ਫੋਰਨ ਕੰਟਰੀ 'ਚ ਵੀ ਬੈਠੇ ਆ ਜੀ ਉੱਥੇ ਤੁਸੀਂ ਆਪਣੇ ਫੋਨ ਤੋਂ ਇਹਨੂੰ ਵਾਈਫਾਈ ਥਰੂ ਜਿਹੜੀ ਹੈਗੀ ਮਸ਼ੀਨ ਨੂੰ ਆਪਰੇਟ ਕਰ ਸਕਦੇ ਆ ਭਾਜੀ ਇਹਦਾ ਬਹੁਤ ਫਾਇਦਾ ਹੈਗਾ ਜਦੋਂ ਘਰ ਦੇ ਵਿੱਚ ਕੋਈ ਬਜ਼ੁਰਗ ਬੈਠੇ ਉਹਨਾਂ ਨੂੰ ਨਹੀਂ ਚਲਾਣੀ ਆਉਂਦੀ ਤੁਸੀਂ ਆਪਣੇ ਫੋਨ ਤੋਂ ਹੀ ਇਹਨੂੰ ਆਪਰੇਟ ਕਰ ਸਕਦੇ ਆ ਜੀ ਇਹਦੇ ਵਿੱਚ ਵੀ ਬ੍ਰਾਂਡ ਬਹੁਤ ਤਕੜੇ ਹੈਗੇ ਨਾ ਇੰਟਰਨੈਸ਼ਨਲ IFBB ਤੁਸੀਂ ਲੈ ਲਓ ਸੈਮਸੰਗ ਲੈ ਲਓ ਤੁਸੀਂ ਭਾਜੀ ਆਹ ਕਿਹੜੀ ਡੀਲ ਲੱਗੀ ਆ ਇਹ ਤੁਸੀਂ ਐਕਸਟਰਾ ਕੁਝ ਲਿਖ ਕੇ ਲਾਇਆ ਤਾਂ ਦੱਸੋਗੇ ਹਾਂਜੀ ਇਹ ਵਾਲੀ ਜਿਹੜੀ
ਉਦਾਂ ਦਾ ਰੇਟ ਜਿਹੜਾ ਹੈਗਾ 48,800 ਹੈ ਜੀ ਜੀ ਆਪਣੀ ਗੱਲ ਫੇਰ ਉਹੀ ਆ ਗਈ ਅਗਰ ਤੁਸੀਂ ਕ੍ਰੈਡਿਟ ਕਾਰਡ HDFC ਦਾ ਜਾਂ ICICI ਬੈਂਕ ਦਾ ਕਾਰਡ ਲੈ ਕੇ ਸਾਡੇ ਕੋਲ ਆਨੇ ਆ 48,800 ਦੀ ਮਸ਼ੀਨ ਜਿਹੜੀ ਹੈਗੀ ਤੁਹਾਨੂੰ 30,990 ਰੁਪਏ ਦੇ ਵਿੱਚ ਪਊਗੀ ਅਗਰ ਤੁਸੀਂ ਕਾਰਡ ਰਾਹੀਂ ਸਾਨੂੰ ਪੇਮੈਂਟ ਦੋਗੇ ਤਦ ਇਹ ਦੇਖੋ ਤੁਹਾਡਾ ਸਿੱਧਾ ਹੀ 17,000 ਰੁਪਏ ਦੇ ਕਰੀਬ ਡਿਸਕਾਊਂਟ ਹੈਗਾ 17,000 ਰੁਪਏ ਡਿਸਕਾਊਂਟ ਆ ਜਿਹੜੇ ਗਿਫਟ ਰੱਖੇ ਹੋਏ ਆ ਕਿਹਨਾਂ ਨੂੰ ਦੇਣੇ ਆ ਤੁਸੀਂ ਇਹ ਭਾਜੀ ਸਾਡੇ ਕੋਲੋਂ ਜਿਹੜਾ ਵੀ ਕੋਈ ਇਲੈਕਟ੍ਰੋਨਿਕ ਦਾ ਸਮਾਨ ਖਰੀਦਦਾ ਹੈ ਜੀ ਇਹ ਸਾਰੇ ਗਿਫਟ ਕਿਸੇ ਨਾਲ ਕੁੱਕਰ ਹੈਗਾ ਜੀ ਚਪਾਤੀ ਬਾਕਸ ਹੈਗੇ ਆ ਬਾਊਲ ਸੈੱਟ ਹੈਗੇ ਆ ਸਾਰੇ ਗਿਫਟਸ ਅਲੱਗ-ਅਲੱਗ ਤਰ੍ਹਾਂ ਦੇ ਇੱਕ ਦਾ ਮਾਰਕੀਟ ਨਾਲੋਂ ਬੜਾ ਘੱਟ ਇਹਨਾਂ ਦਾ ਪ੍ਰਾਈਸ ਹੈਗਾ ਆ ਆਫਰਾਂ ਬਹੁਤ ਸਾਰੀਆਂ ਆ ਡਿਸਕਾਊਂਟ ਦੇ ਰਹੇ ਆ ਫ੍ਰੀ ਦੇ ਵਿੱਚ ਸਾਨੂੰ ਸਮਾਨ ਦੇ ਰਹੇ ਆ ਆਸਾਨ ਕਿਸ਼ਤਾਂ ਦੇ ਰਹੇ ਆ ਕੋਈ ਵੀ ਸਮਾਨ ਖਰੀਦਣਾ ਤੁਹਾਨੂੰ ਹਰ ਕਿਸੇ ਨਾਲ ਗਿਫਟ ਫ੍ਰੀ ਆ ਹੁਣ ਹਰ ਕੋਈ ਬੰਦਾ ਚਾਹੁੰਦਾ ਵੀ ਜਿਨ੍ਹਾਂ ਦੇ ਪਰਿਵਾਰ ਵੱਡੇ ਹੈਗੇ ਆ ਤੁਹਾਨੂੰ ਹੁੰਦਾ ਵੀ ਅਸੀਂ ਹੈ ਨਾ ਜਲਦੀ ਜਲਦੀ ਦੇ ਵਿੱਚ ਬਰਤਨ ਧੋਣੇ ਆ ਜਾਂ ਲੇਟ ਹੋ ਰਹੇ ਆ ਰਾਤ ਨੂੰ ਖਾਣਾ ਖਾਧਾ ਇਹਦੇ ਵਿੱਚ ਪਾ ਦਈਏ ਇਹ ਹੈਗਾ ਡਿਸ਼ਵਾਸ਼ਰ ਭਾਜੀ ਇਹ ਕਿੱਦਾਂ ਆਪਰੇਟ ਹੁੰਦਾ ਇਹਦਾ ਕੀ ਸਿਸਟਮ ਆ ਸਿੰਪਲੀ ਸਿਸਟਮ ਹੈਗਾ ਜੀ ਜਿੱਦਾਂ ਇਹਦੇ ਵਿੱਚ ਆ ਹੈਗੀ ਆ ਜੀ ਇਹਦੇ ਵਿੱਚ ਤੁਸੀਂ ਭਾਂਡੇ ਟਿਕਾ ਕੇ ਰੱਖ ਦੇਣੇ ਆ ਜੀ ਪਾਣੀ ਸਰ ਜਿਹੜਾ ਹੈਗਾ ਇਹਨੇ ਸਰ ਵਗੈਰਾ ਸਾਰਾ ਆਪਣੇ ਆਪ ਹੀ ਲੈਣਾ ਹੈਗਾ ਜੀ ਤੁਸੀਂ ਸਿਰਫ ਇੱਥੋਂ ਬਾਹਰੋਂ ਟਾਈਮਰ ਇਹਦਾ ਸੈੱਟ ਕਰ ਦੇਣਾ ਇਹਨੇ ਗਰਮ ਪਾਣੀ ਦੇ ਨਾਲ ਸਟੀਮ ਦੇ ਨਾਲ ਜਿਹੜੇ ਆ ਤੁਹਾਡੇ ਬਰਤਨ ਸਾਫ ਕਰ ਦੇਣੇ ਆ ਜੀ ਸੋ ਹੁਣ ਤੁਹਾਨੂੰ ਮਤਲਬ ਠੰਡ ਦੇ ਵਿੱਚ ਠੰਡੇ ਪਾਣੀ ਦੇ ਵਿੱਚ ਹੱਥ ਭੇਣ ਦੀ ਲੋੜ ਨਹੀਂ ਠਰੂ ਠਰੂ ਕਾ ਦੀ ਲੋੜ ਨਹੀਂ ਆ ਮਸ਼ੀਨ ਲੈ ਜਾਓ ਤੁਸੀਂ ਆਪਣੇ ਬਰਤਨ ਧੋ ਸਕਦੇ ਆ ਜੇ ਆਪਾਂ RO ਵਾਟਰ ਫਿਲਟਰ ਦੀ ਗੱਲ ਕਰੀਏ ਤਾਂ ਇੱਥੇ ਬਹੁਤ ਸਾਰੀਆਂ ਵੈਰਾਈਟੀਆਂ ਜੇ ਆਪਾਂ ਗੀਜ਼ਰ ਦੀ ਗੱਲ ਕਰੀਏ ਤਾਂ ਗੀਜ਼ਰ ਦੇ ਵਿੱਚ ਵੀ ਬਹੁਤ ਸਾਰੀਆਂ ਵੈਰਾਈਟੀਆਂ ਹੇਠਾਂ ਤੋਂ ਲੈ ਕੇ ਉੱਪਰ ਤੱਕ ਤੁਹਾਨੂੰ ਗੀਜ਼ਰ ਵੀ ਮਿਲ ਜਾਂਦੇ ਆ ਠੰਡ ਦਾ ਮੌਸਮ ਆ ਰਿਹਾ ਆ ਗਰਮੀਆਂ ਦਾ ਮੌਸਮ ਚੱਲ ਗਿਆ ਪਰ ਸਾਰੇ ਮੰਨਦੇ ਆ ਵੀ ਇਹਨਾਂ ਦਿਨਾਂ ਦੇ ਵਿੱਚ ਜੇ ਆਪਾਂ AC ਲੈ ਲਈਏ ਤੇ ਸਾਡਾ ਬਹੁਤ ਸਾਰਾ ਫਾਇਦਾ ਹੋ ਜਾਂਦਾ ਭਾਜੀ ਇੱਕ ਦੱਸੋ ਜੇ ਕੋਈ ਬੰਦਾ ਜੂਨ ਮਹੀਨੇ ਦੇ ਵਿੱਚ AC ਲੈਂਦਾ ਹੁਣ ਕੋਈ ਅਕਤੂਬਰ ਸਤੰਬਰ ਦੇ ਵਿੱਚ ਲੈਂਦਾ ਕਿੰਨਾ ਕੁ ਡਿਸਕਾਊਂਟ AC'ਆਂ ਤੇ ਲੱਗਾ ਆ ਭਾਜੀ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਅਪਰੋਕਸੀਮੇਟ ਮੰਨ ਕੇ ਚੱਲੋ 4500 ਤੋਂ 5000 ਰੁਪਏ ਦਾ AC ਮਗਰ ਰੇਟ ਦਾ ਫਰਕ ਪਊਗਾ ਜੂਨ ਵਿੱਚ ਲੈਣ ਤੇ ਨਾ ਹੁਣ ਦੇ ਨਾਲ ਦੇ ਵਿੱਚ ਹੁਣ ਫਸਟ ਵਾਰ ਤੁਸੀਂ ਆਹ ਦੇਖ ਲਓ ਜੀ ਆਹ ਜਿਹੜਾ AC ਹੈਗਾ ਕੈਲੀਬਰੇਟਰ ਕੰਪਨੀ ਦਾ AC ਹੈ ਭਾਜੀ ਇੱਕ ਟੰਦਾ ਆ ਇਨਵਰਟਰ AC ਹੈ ਜੀ ਇਹ ਜਿਹੜਾ ਲਾਈਟ ਵੀ ਬਹੁਤ ਘੱਟ ਖਾਂਦਾ ਜੀ ਗਰਮੀਆਂ ਦੇ ਵਿੱਚ ਇਹੀ AC ਜਿਹੜਾ ਹੈਗਾ 30,000-30,500 ਦਾ ਵਿਕਿਆ ਜੀ ਹੁਣ ਇਹੀ AC ਤੁਹਾਨੂੰ ਜਿਹੜਾ ਹੈਗਾ 25,500 ਰੁਪਏ ਦਾ ਆਪਾਂ ਫਿੱਟ ਕਰਕੇ ਦਵਾਂਗੇ AC'ਆਂ ਦੇ ਵਿੱਚ ਵੈਰਾਈਟੀ ਬਹੁਤ ਆ ਤੁਸੀਂ ਇੱਥੋਂ ਚਿਮਨੀਆਂ ਲੈਣੀਆਂ ਆ ਦੇਖ ਲਓ ਟੱਚ ਵਾਲੀਆਂ ਤੁਸੀਂ ਲੈਣੀਆਂ ਬੜੀਆਂ ਮਾਡਰਨ ਚਿਮਨੀਆਂ ਇੱਥੇ ਆ ਚੁੱਕੀਆਂ ਹੈਗੀਆਂ ਆ ਦੇਖੋ ਗੈਸ ਚੁੱਲ੍ਹੇ ਤੁਸੀਂ ਲੈਣੇ ਆ ਨਾ ਬੜੇ ਸੋਹਣੇ ਹੈਵੀ ਕੁਆਲਿਟੀ ਦੇ ਵਿੱਚ ਇੱਥੇ ਗੈਸ ਚੁੱਲ੍ਹੇ ਆ ਤੁਹਾਡੀ ਆਪਣੀ ਚੁਆਇਸ ਹੈਗੀ ਆ ਤੁਸੀਂ 4 ਬਰਨ ਵਾਲੇ ਲੈਣੇ ਲੈ ਸਕਦੇ ਆ ਤੁਸੀਂ 2 ਵਾਲੇ ਲੈਣੇ ਲੈ ਸਕਦੇ ਆ ਜਿੱਦਾਂ ਹੁਣ ਕਈਆਂ ਨੂੰ ਹੁੰਦਾ ਸ਼ੌਂਕ ਵੀ ਅਸੀਂ ਆਪਣੀ ਸੈਲਫ ਦੇ ਵਿੱਚ ਚੁੱਲ੍ਹਾ ਫਿੱਟ ਕਰਾਉਣਾ ਜੀ ਉਹਨਾਂ ਕੋਲ ਜਗ੍ਹਾ ਨਹੀਂ ਹੁੰਦੀ ਬਟ ਹੁਣ ਇੱਕ ਆਹ ਮਾਡਲ ਲਾਂਚ ਕੀਤਾ ਹੈਗਾ ਕੰਪਨੀ ਨੇ ਇਹਦੇ ਵਿੱਚ ਫਿਟਿੰਗ ਕਰਨ ਦੀ ਲੋੜ ਨਹੀਂ ਪੈਣੀ ਬਿਲਕੁਲ ਸਲਿਮ ਚੁੱਲ੍ਹਾ ਆ ਗਿਆ ਰੱਖਣਾ ਤੁਸੀਂ ਸੈਲਫ ਦੇ ਉੱਪਰ ਹੀ ਆ ਪਰ ਲੱਗਣ ਨੂੰ ਇਦਾਂ ਲੱਗੂਗਾ ਵੀ ਇਹ ਜਿਹੜਾ ਅੰਦਰ ਫਿੱਟ ਹੋਇਆ ਵਾ ਇਹ ਵੀ ਮਤਲਬ ਬਹੁਤ ਵਧੀਆ ਮਾਡਲ ਹੈ ਮਤਲਬ ਸੈਲਫ ਨੂੰ ਉਹ ਕਰਨ ਦੀ ਲੋੜ ਨਹੀਂ ਜੀ ਜੀ ਇੱਕ ਆਹ ਚੀਜ਼ ਤੁਹਾਨੂੰ ਦਿਖਾਉਣੇ ਆ ਨਾ ਇਹ ਜ਼ਿਆਦਾਤਰ ਤਾਂ ਤੁਸੀਂ ਜਦੋਂ ਬਾਹਰਲੇ ਮੁਲਕਾਂ 'ਚ ਜਾਂਦੇ ਹੈਗੇ ਆ ਤੁਸੀਂ ਜਿੱਥੇ ਮਰਜ਼ੀ ਜਿਹੜੇ ਮਰਜ਼ੀ ਘਰ 'ਚ ਜੋ ਤੁਹਾਨੂੰ ਇਹ ਚੀਜ਼ ਮਿਲਦੀ ਹੈਗੀ ਆ ਦੇਖੋ ਉੱਪਰ ਤਾਂ ਆਹ ਗੈਸ ਚੁੱਲ੍ਹਾ ਹੈਗਾ ਆ ਚੁੱਲ੍ਹੇ ਨੂੰ ਕਹਿ ਸਕਦੇ ਆ ਉੱਪਰੋਂ ਬੰਦ ਹੋ ਜਾਂਦਾ ਇਹਦੇ ਵਿੱਚ ਹੇਠਾਂ ਕੀ ਹੈਗਾ ਕੰਮ ਇਹਦੇ ਵਿੱਚ ਜਿੱਦਾਂ ਭਾਜੀ ਓਵਨ ਆ ਜਾਂਦਾ ਵਿੱਚੇ ਜੀ ਵਿੱਚੇ ਗ੍ਰਿਲ ਆ ਜਾਣੀ ਆ ਜੀ ਉੱਪਰ ਇਹਦੇ ਵਿੱਚ 4 ਬਰਨਰ ਆ ਜਾਣੇ ਆ ਚੁੱਲ੍ਹੇ ਦਾ ਕੰਮ ਵੀ ਕਰ ਸਕਦੇ ਆ ਮਤਲਬ ਇੱਕ ਪਾਸੇ ਤੁਹਾਡਾ ਸਾਰਾ ਸਿਸਟਮ ਜਿਹੜਾ ਹੈਗਾ ਉਹਦੇ ਚੁੱਲ੍ਹੇ ਦੇ ਵਿੱਚੇ ਸਾਰਾ ਕੁਝ ਆ ਫ੍ਰਿਜ ਦੀ ਵੀ ਆਪਾਂ ਗੱਲ ਕਰ ਲੈਂਦੇ ਆ ਫ੍ਰਿਜ ਦੇ ਵਿੱਚ ਇੱਥੇ ਕਹਿੰਦੇ ਬਹੁਤ ਸਾਰੇ ਬ੍ਰਾਂਡ ਆ ਗੋਦਰੇਜ ਹੈਗਾ ਵਰਲਪੂਲ ਹੈਗਾ LG ਹੈਗੀ ਆ ਸੈਮਸੰਗ ਹੈਗੇ ਆ ਹੋਰ ਬਹੁਤ ਸਾਰੇ ਬ੍ਰਾਂਡ ਆ ਭਾਜੀ ਮੈਨੂੰ ਇਹ ਦੱਸੋ ਵੀ ਇੱਥੇ ਸਭ ਤੋਂ ਸਟਾਰਟਿੰਗ ਮਾਡਲ ਕੀ ਆ ਫ੍ਰਿਜ ਕਿੰਨੇ ਲੀਟਰ ਕਿੰਨੇ ਤੋਂ ਸ਼ੁਰੂਆਤ ਹੁੰਦੀ ਆ ਸਟਾਰਟਿੰਗ ਮਾਡਲ ਜਿੱਦਾਂ ਹੁਣ ਇੱਦਾਂ ਹੈਗਾ ਭਾਜੀ ਸਟਾਰਟਿੰਗ ਵੀ ਜਿਹੜਾ ਆਪਾਂ ਦਵਾਂਗੇ ਬ੍ਰਾਂਡ ਦੇ ਵਿੱਚ ਹੀ ਮਿਲੂਗਾ ਜੀ ਇਹ ਹੈਗਾ ਗੋਦਰੇਜ ਕੰਪਨੀ ਦਾ ਭਾਜੀ 185 ਲੀਟਰ ਦਾ ਫ੍ਰਿਜ ਹੈਗਾ ਜੀ ਇਹ ਅਸੀਂ ਜਿਹੜਾ ਹੈਗਾ 11,000 ਰੁਪਏ ਦੇ ਵਿੱਚ ਗੋਦਰੇਜ ਦਾ ਫ੍ਰਿਜ ਦੇ ਰਹੇ ਹਾਂ ਜੀ 185 ਲੀਟਰ ਦਾ ਜੀ ਇਹਦੇ ਵਿੱਚ ਦੇਖੋ ਜੀ ਇਹ 'ਚ ਖਾਸਤ ਇਹ ਆ ਗਈ ਇੱਕ ਤਾਂ ਇਹਦਾ ਕਲਰ ਕਿੰਨਾ ਸੋਹਣਾ ਹੈ ਜੀ 12 ਸਾਲ ਦੀ ਇਹਦੀ ਗਰੰਟੀ ਆ ਜਾਣੀ ਹੈ ਜੀ ਫਿਰ ਉਸ ਤੋਂ ਬਾਅਦ ਅੰਦਰੋਂ ਤੁਸੀਂ ਇਹਦਾ ਇੰਟੀਰੀਅਰ ਦੇਖੋ ਫ੍ਰੀਜ਼ਰ ਦਾ ਖਾਨਾ ਬਹੁਤ ਵੱਡਾ ਆ ਗਿਆ ਇਹ ਜਿਹੜਾ ਉਦਾਂ ਵੈਸੇ ਦੀ ਕੰਪਨੀ ਜਿਹੜੀ MRP ਹੈ 15,900 ਦੀ MRP ਹੈ ਜੀ ਅਸੀਂ ਜਿਹੜਾ ਹੈਗਾ 13,500 ਰੁਪਏ ਦੇ ਵਿੱਚ ਦੇ ਰਹੇ ਹਾਂ ਸੋ ਭਾਈ ਜੀ LG ਦੇ ਵਿੱਚ ਕਿਹੜਾ ਕਿਹੜਾ ਸਾਈਜ਼ ਹੁੰਦਾ ਆਪਣੇ ਕੋਲ LG ਦੇ ਵਿੱਚ ਵੀ ਸਾਈਜ਼ ਆਪਣੇ ਕੋਲ ਸਾਰੇ ਹੈਗੇ ਆ ਅੱਜ ਕੱਲ ਜਿੱਦਾਂ ਲੋਕ ਚਾਹੁੰਦੇ ਹੈਗੇ ਵੀ ਸਾਨੂੰ ਸਿੰਗਲ ਡੋਰ ਦੇ ਵਿੱਚ ਵੱਡਾ ਚਾਹੀਦਾ ਜੀ ਆਹ ਜਿਹੜਾ ਹੈਗਾ LG ਦਾ ਹੈਗਾ ਜੀ ਇਹ ਹੈਗਾ 270 ਲੀਟਰ ਕਪੈਸਿਟੀ ਆ LG ਦੀ ਜੀ ਇਹ ਜਿਹੜਾ ਹੈਗਾ 21,900 ਰੁਪਏ ਦਾ ਫ੍ਰਿਜ ਪੈਣਾ ਜੀ ਉਦਾਂ ਮਾਰਕੀਟ ਦੇ ਵਿੱਚ ਇਹ 23,000-24,000 ਦਾ ਮਿਲਦਾ ਜੀ ਅਸੀਂ ਤੁਹਾਨੂੰ ਜਿਹੜਾ ਹੈਗਾ ਇਹ 21,900 ਰੁਪਏ ਦੇ ਵਿੱਚ ਇਹ ਫ੍ਰਿਜ ਦਵਾਂਗੇ ਭਾਜੀ ਨਾਰਮਲ ਕਿਹੜੇ ਕਿਹੜੇ ਸਾਈਜ਼ ਦੇ ਵਿੱਚ ਲੋਕ ਜ਼ਿਆਦਾ ਚੂਜ਼ ਕਰਦੇ ਹੈਗੇ ਦੇਖੋ ਉਦਾਂ ਤਾਂ ਹੁਣ ਛੋਟਾ ਸਾਈਜ਼ ਨਾਲੋਂ ਜਿਹੜਾ ਮਿਡਲ ਸਾਈਜ਼ ਆ ਉਹ ਜ਼ਿਆਦਾ ਚੱਲਦਾ ਜਿੱਦਾਂ ਹੁਣ ਆਹ ਵਾਲਾ ਹੈਗਾ ਜੀ 230 ਲੀਟਰ ਦੀ ਕਪੈਸਿਟੀ ਹੈਗੀ ਆ ਜੀ ਥੱਲੇ ਨੂੰ ਪੀੜੀ ਲਾਉਣ ਦੀ ਕੋਈ ਲੋੜ ਨਹੀਂ ਪੀੜੀ ਆਲਰੇਡੀ ਵਿੱਚ ਲੱਗੀ ਹੋਈ ਆ ਆਲੂ ਪਿਆਜ਼ ਲਸਣ ਰੱਖਣ ਲਈ ਸਮਾਨ ਵੱਖਰਾ ਰੱਖ ਸਕਦੇ ਆ ਪਹਿਲੇ ਵਿੱਚ ਪੀੜੀ ਦੀ ਪੀੜੀ ਆ ਗਈ ਸਮਾਨ ਰੱਖਣ ਨੂੰ ਸਟੋਰੇਜ ਵੀ ਹੋ ਗਿਆ ਸਟੋਰੇਜ ਹੋ ਗਿਆ ਜੀ ਇੱਕ ਤਾਂ ਆਹ ਵਾਲਾ ਮਾਡਲ ਬਹੁਤ ਚੱਲਦਾ ਹੈ ਜੀ ਇੱਕ ਆਹ ਮਾਡਲ ਦੇਖੋ ਜੀ ਜਿਹੜਾ ਸਭ ਤੋਂ ਵਧੀਆ ਹਰੇਕ
ਇਹਦੇ ਵਿੱਚ ਕੀ ਹੈਗਾ ਨਾਰਮਲੀ ਅਸੀਂ ਆ ਇਹਦੇ ਵਿੱਚ ਬਾਕਸ ਲੱਗਾ ਹੋਇਆ ਜੀ ਇਹਦੇ ਵਿੱਚ ਆਪਾਂ ਦਹੀਂ ਵੀ ਜਮਾ ਸਕਦੇ ਹਾਂ ਫਰਿੱਜ ਦੇ ਵਿੱਚ ਨਹੀਂ ਤਾਂ ਆਮ ਕਿਸੇ ਫਰਿੱਜ ਵਿੱਚ ਦਹੀਂ ਨਹੀਂ ਜਮਦਾ ਇਹਦੇ ਵਿੱਚ ਤੁਸੀਂ ਦਹੀਂ ਵੀ ਜਮਾ ਸਕਦੇ ਹਾਂ ਇਹ ਵੀ ਮਾਡਲ ਬਹੁਤ ਚੱਲਦਾ ਪਿਆ ਜੀ ਇਹਦੇ ਵਿੱਚ ਬਹੁਤ ਸਾਰੇ ਤੁਹਾਨੂੰ ਆਪਾਂ ਉੱਪਰਲੇ ਵੀ ਦਿਖਾਉਣੇ ਨਾ ਇਹ ਤਾਂ ਸਿੰਗਲ ਡੋਰ ਸੀ ਆਹ ਦੇਖੋ ਡਬਲ ਡੋਰ ਦੀ ਸਟਾਰਟਿੰਗ ਨਾ ਆਹ ਦੇਖੋ 2 ਸਟਾਰ ਹੋ ਗਿਆ 3 ਸਟਾਰ ਹੋ ਗਿਆ ਬਾਜੀ ਇਹ ਕਿੰਨੇ ਲੀਟਰ ਆ ਇਹਦੇ ਵਿੱਚ ਇਹ ਜਿਹੜੀ ਹੈਗੀ ਆ 253 ਲੀਟਰ ਫਰਿੱਜ ਆ ਭਾਜੀ ਜੀ ਡਬਲ ਡੋਰ ਫਰਿੱਜ ਆ ਜਾਣਾ ਜੀ ਉੱਪਰਲਾ ਪੋਰਸ਼ਨ ਜਿਹੜਾ ਹੈਗਾ ਇਹ ਸਾਰਾ ਫ੍ਰੀਜ਼ਰ ਆ ਗਿਆ ਜੀ ਥੱਲੇ ਇਹਦੀ ਆ ਗਈ ਸਟੋਰੇਜ ਜੀ ਫਿਰ ਮੇਨ ਗੱਲ ਕੀ ਆ ਫਰਿੱਜ ਹੈ ਬਹੁਤ ਵੱਡਾ ਬਟ ਇਹ ਜਿਹੜਾ ਤੁਸੀਂ ਨੂੰ ਇਨਵਰਟਰ ਤੇ ਚਲਾਣਾ ਇਨਵਰਟਰ ਤੇ ਵੀ ਚੱਲੂਗਾ ਲਾਈਟ ਦਾ ਹੀ ਖਰਚਾ ਇੰਨਾ ਘੱਟ ਹੈ ਦਾ ਇਨਵਰਟਰ ਤੇ ਵੀ ਚੱਲੂਗਾ ਅੱਛਾ ਜੀ ਲਾਈਟ ਘੱਟ ਫੂਕ ਹੁੰਦੀ ਹੈ ਬਹੁਤ ਘੱਟ ਲਾਈਟ ਫੂਕਣੀ ਹੈ ਜੀ ਔਰ ਇਨਵਰਟਰ ਤੇ ਵੀ ਤੁਸੀਂ ਇਹਨੂੰ ਚਲਾ ਸਕਦੇ ਹੋ ਮਤਲਬ ਬ੍ਰਾਂਡ ਚਾਹੇ ਕੋਈ ਵੀ ਹੈਗਾ ਆ ਉਹਨਾਂ ਦੇ ਵਿੱਚ ਸਫਾਈ ਫਿਨਿਸ਼ਿੰਗ ਇਹਦਾ ਬਾਹਰਲੀ ਲੁੱਕ ਦੇਖੋ ਨਾ ਕਿੰਨੀ ਸੋਹਣੀ ਹੈਗੀ ਆ ਇਹਦੇ ਅੰਦਰੋਂ ਵੀ ਦੇਖ ਲਓ ਬਾਜੀ ਇਹ ਸ਼ੀਸ਼ਿਆਂ ਦੀ ਬ੍ਰੇਕ ਵੈਲ ਦੀ ਗਾਰੰਟੀ ਦੀ ਇੱਕ ਇਹ ਭਾਈ ਇਹ ਜਿਹੜੇ ਸੈਲਫ ਹੈਗੀਆਂ ਨਾ ਟਫਨ ਸੈਲਫ ਇਹਨੂੰ ਕਹਿ ਲੈਂਦੇ ਆ ਇੱਕ ਸੈਲਫ ਦੇ ਉੱਪਰ 1 ਕੁਇੰਟਲ ਤੱਕ ਵੀ ਭਾਰ ਪੈ ਜਾਊਗਾ ਤੇ ਸੈਲਫ ਟੁੱਟੂਗੀ ਨਹੀਂ ਅੱਛਾ ਇਨੀ ਸਟਰੋਂਗ ਹੁੰਦੀ ਆ ਇਨੀ ਸਟਰੋਂਗ ਹੁੰਦੀ ਆ ਜੀ ਇਹਦੇ ਵਿੱਚ ਵੀ ਉੱਪਰ ਸਟੋਰੇਜ ਹੈਗੀ ਆ ਹੇਠਾਂ ਸਟੋਰੇਜ ਹੈਗੀ ਆ ਇੱਥੇ ਤੁਸੀਂ ਬੋਟਲਸ ਵਗੈਰਾ ਰੱਖਣੀਆਂ ਐਗ ਵਗੈਰਾ ਰੱਖਣੀਆਂ ਇਹਦੇ ਵਿੱਚ ਹੋਰ ਛੋਟੀਆਂ ਛੋਟੀਆਂ ਆਈਟਮਾਂ ਤੁਸੀਂ ਸਮਾਨ ਰੱਖ ਹੋ ਜਾਂਦਾ ਇਹ ਰੱਖ ਨਾ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਸਾਈਜ਼ ਦੇ ਵਿੱਚ ਵੀ ਤੁਸੀਂ ਦੇਖੋਗੇ ਤਾਂ ਇਹ ਨਹੀਂ ਹੈਗਾ ਵੀ ਸਾਡੇ ਕੋਲ ਸਾਈਜ਼ ਉੱਥੇ ਤੱਕ ਹੀ ਆ ਸਾਡੇ ਕੋਲ ਵੈਰਾਈਟੀ ਤੁਹਾਨੂੰ ਸਾਰੀ ਮਿਲੂਗੀ ਚਾਹੇ ਤੁਸੀਂ 400 ਲੀਟਰ 500 ਲੀਟਰ 800 ਲੀਟਰ ਤੱਕ ਵੀ ਫ੍ਰਿਜ ਕਹੋਗੇ ਤਾਂ ਆਪਣੇ ਕੋਲ ਸਾਰੇ ਮਾਡਲ ਅਵੇਲੇਬਲ ਹੈ ਜੀ ਆ ਵੀ ਦੇਖ ਲਓ ਨਾ ਜਿੱਡੀ ਆਪਣੇ ਘਰ ਦੇ ਵਿੱਚ ਨਾਰਮਲ ਦੇ ਵਿੱਚ ਅਲਮਾਰੀ ਹੁੰਦੀ ਹੈ ਨਾ ਅਲਮਾਰੀਆਂ ਜਿੱਡੀਆਂ ਜਿੱਡੀਆਂ ਫ੍ਰਿਜਾਂ ਵੀ ਇੱਥੇ ਆ ਚੁੱਕੀਆਂ ਨਾ ਆ ਦੇਖ ਲਓ ਨਾ ਕਿੰਨੀ ਜ਼ਿਆਦਾ ਸਟੋਰੇਜ 670 ਲੀਟਰ ਦਾ ਸਾਈਜ਼ ਹੈ ਭਾਜੀ ਜੀ ਔਰ ਸੈਮਸੰਗ ਦਾ ਸਭ ਤੋਂ ਉੱਪਰਲਾ ਮਾਡਲ ਜਿਹੜਾ ਡਬਲ ਡੋਰ ਫ੍ਰਿਜ ਦੇ ਵਿੱਚ ਇਹ ਆ ਜਾਂਦਾ ਤੁਹਾਡਾ ਪਰਿਵਾਰ ਵੱਡਾ ਆ ਤੁਸੀਂ ਸਟੋਰੇਜ ਜ਼ਿਆਦਾ ਕਰਨੀ ਆ ਦੇਖ ਲਓ ਜਿੰਨਾ ਮਰਜ਼ੀ ਸਮਾਨ ਤੁਸੀਂ ਇਹਦੇ ਵਿੱਚ ਰੱਖ ਸਕਦੇ ਆ ਵਧੀਆ ਫੰਕਸ਼ਨਾਂ ਬਾਰੇ ਦੱਸੋ ਇਹ ਚ ਕਿੱਦਾਂ ਇਹਨੂੰ ਆਪਰੇਟ ਕੀਤਾ ਜਾਂਦਾ ਇਹ ਜਿਹੜੀ ਭਾਜੀ ਫ੍ਰਿਜ ਇਹਦੇ ਵਿੱਚ ਖਾਸਿਅਤ ਕੀ ਹੈਗੀ ਇਹ ਹੈਗਾ ਫ੍ਰਿਜ ਕਨਵਰਟੀਬਲ ਕਨਵਰਟੀਬਲ ਦੀ ਖਾਸਿਅਤ ਇਹ ਆ ਵੀ ਜੇ ਤੁਹਾਡਾ ਉੱਪਰਲਾ ਖਾਣਾ ਤੁਹਾਨੂੰ ਲੱਗਦਾ ਵੀ ਫ੍ਰੀਜ਼ਰ ਆਪਾਂ ਨਹੀਂ ਵੀ ਯੂਜ਼ ਕਰਨਾ ਇਹਨੂੰ ਨਾਰਮਲ ਫ੍ਰਿਜ ਦੇ ਹਿਸਾਬ ਨਾਲ ਤੁਸੀਂ ਇਹਨੂੰ ਕੰਟਰੋਲ ਕਰ ਸਕਦੇ ਆ ਜੀ ਜੀ ਥੱਲੇ ਵੀ ਸਮਾਨ ਤੁਸੀਂ ਉਹੀ ਰੱਖੋ ਉੱਪਰ ਵੀ ਰੱਖੋ ਉੱਪਰ ਕੋਈ ਵੀ ਚੀਜ਼ ਰੱਖੀ ਉਹ ਜੰਮੂਗੀ ਜੀ ਭਾਜੀ ਆ ਜਿਹੜਾ ਹੈਗਾ ਆ ਵਾਟਰ ਲਿਖਿਆ ਕਿਊਬ ਲਿਖਿਆ ਕਰਸ਼ਡ ਲਿਖਿਆ ਆ ਹਾਂਜੀ ਹਾਂਜੀ ਇਹਦਾ ਵੀ ਦੱਸਿਓ ਤੇ ਇਹਦੇ ਅੰਦਰਲੇ ਵੀ ਦੱਸਿਓ ਇਹਦੇ ਵਿੱਚ ਅੰਦਰਲੇ ਵਿੱਚ ਜਿੱਦਾਂ ਹੁਣ ਡਬਲ ਪੋਰਸ਼ਨ ਹੈਗਾ ਆ ਖਾਣਾ ਤਾਂ ਜਿਹੜਾ ਹੈਗਾ ਇਹਦੀ ਸਟੋਰੇਜ ਆ ਜਾਣੀ ਹੈ ਜੀ ਆ ਖਾਣਾ ਜਿਹੜਾ ਹੈਗਾ ਇਹਦਾ ਫ੍ਰੀਜ਼ਰ ਆ ਗਿਆ ਜੀ ਮੇਨ ਖਾਸਿਅਤ ਇਹਦੇ ਵਿੱਚ ਕੀ ਹੈਗੀ ਆ ਬਾਹਰਲੇ ਪਾਸੇ ਜਿੱਦਾਂ ਹੁਣ ਅਸੀਂ ਪਾਣੀ ਲੈਣਾ ਜਾਂ ਬਰਫ਼ ਚਾਹੀਦੀ ਆ ਤਾਂ ਸਾਨੂੰ ਬਾਰ-ਬਾਰ ਫ੍ਰਿਜ ਖੋਲਣ ਦੀ ਲੋੜ ਨਹੀਂ ਹੈਗੀ ਬਾਹਰੇ ਤੁਸੀਂ ਇਹਨੂੰ ਨਾਲ ਬਟਨ ਦੱਬੋ ਬਾਹਰੋਂ ਹੀ ਪਾਣੀ ਮਿਲੂਗਾ ਤੇ ਬਾਹਰੋਂ ਹੀ ਬਰਫ਼ ਮਿਲੂਗੀ ਫ੍ਰਿਜ ਖੋਲਣ ਦੀ ਬਾਰ-ਬਾਰ ਝੰਜਟ ਖਤਮ ਹੈ ਜੀ ਸਾਰਾ ਕੰਮ ਤੁਹਾਨੂੰ ਬਾਹਰੋਂ ਹੀ ਇਹਦੇ ਵਿੱਚ ਸੋ ਇੱਥੇ ਇਹ ਲੌਕ ਵੀ ਹੋ ਜਾਂਦਾ ਨਾ ਬੱਚੇ ਬਾਹਰ ਆਉਂਦੇ ਤਾਂ ਤੁਸੀਂ ਇਹਨੂੰ ਸਟਾਪ ਕਰ ਸਕਦੇ ਆ ਸੋ ਫ੍ਰਿਜਾਂ ਦੇ ਵਿੱਚ ਵੈਰਾਈਟੀ ਆਪਾਂ ਕੂਲਰ ਤੇ ਜੇ ਆਪਾਂ ਗੱਲ ਕਰ ਲਈਏ ਮਾਈਕ੍ਰੋਵੇਵ ਨਾ ਭਾਜੀ ਮਾਈਕ੍ਰੋਵੇਵ ਕਿੰਨੇ ਤੋਂ ਸਟਾਰਟ ਹੁੰਦਾ ਕਿੰਨੇ ਇੱਕ ਬ੍ਰਾਂਡ ਆ ਤੇ ਕਿੰਨਾ ਕਿੰਨੇ ਦਾ ਸਾਈਜ਼ ਹੁੰਦਾ ਮਾਈਕ੍ਰੋ ਦੇਖੋ ਜਿਹੜਾ ਅੱਛੀ ਕੰਪਨੀ ਦਾ ਵਧੀਆ ਜਿਹੜਾ ਨਾ ਹੈਗਾ ਵੋਲਟਸ ਕੰਪਨੀ ਦਾ ਹੈ ਜੀ ਇਹਦੀ ਜਿਹੜੀ ਕਪੈਸਿਟੀ ਹੈਗੀ ਆ 17 ਲੀਟਰ ਦੀ ਕਪੈਸਿਟੀ ਹੈਗੀ ਆ ਜੀ ਇਹ ਵਧੀਆ ਮਾਈਕ੍ਰੋਵੇਵ ਹੈਗਾ 4800 ਰੁਪਏ ਦਾ ਮਾਈਕ੍ਰੋਵੇਵ ਵੋਲਟਸ ਦਾ ਪੈ ਜਾਣਾ ਜੀ ਔਰ ਜਿਹੜੇ ਇਹਦੇ ਵਿੱਚ ਭਾਂਡੇ ਰੱਖ ਕੇ ਯੂਜ਼ ਕਰਨੇ ਆ ਬਾਊਲ ਸੈੱਟ ਉਹ ਨਾਲ ਫ੍ਰੀ ਦੇ ਰਹੇ ਆ ਅੱਛਾ ਉਹ ਤੁਹਾਨੂੰ ਐਕਸਟਰਾ ਤੁਸੀਂ ਦੋਗੇ ਫ੍ਰੀ ਆ ਨਾ ਹਾਂਜੀ ਸੋ ਦੇਖੋ ਜੀ 4800 ਵਿੱਚ ਆ ਵੋਲਟਸ ਵੇਕੋ ਆ ਜਿਹੜੇ ਭਾਂਡੇ ਰੱਖ ਹੁੰਦੇ ਉਹ ਤੁਹਾਨੂੰ ਫ੍ਰੀ ਮਿਲਣੇ ਆ ਨਾ ਵੋਲਟਸ ਆਈ ਹੈਬੀ ਦੇ ਵਿੱਚ ਵਰਲਪੂਲ ਦੇ ਵਿੱਚ ਐਲਜੀ ਦੇ ਵਿੱਚ ਸੈਮਸੰਗ ਦੇ ਵਿੱਚ ਬਹੁਤ ਸਾਰੇ ਬ੍ਰਾਂਡ ਹੈਗਾ ਸਾਈਜ਼ ਤੁਸੀਂ ਜਿਹੜਾ ਲੈਣਾ ਲੈ ਕੇ ਜਾ ਸਕਦੇ ਆ ਹੈਵਲਸ ਵੀ ਹੈਗਾ ਨਾ ਇਹਦੇ ਵਿੱਚ ਵੀ ਤੁਸੀਂ ਲੈ ਕੇ ਜਾ ਸਕਦੇ ਆ ਗਰਮੀਆਂ ਦਾ ਟਾਈਮ ਤਾਂ ਜਾ ਰਿਹਾ ਪਰ ਕੂਲਰਾਂ ਦੇ ਵਿੱਚ ਵੀ ਕਿਸੇ ਨੇ ਹੁੰਦਾ ਵੀ ਆਪਾਂ ਹੁਣ ਲੈ ਲਈਏ ਸਾਡੇ ਪੈਸੇ ਬਚ ਜਾਣੇ ਦੇਖੋ ਕੂਲਰਾਂ ਦੇ ਵਿੱਚ ਵੀ ਸਾਈਜ਼ ਵੱਖੋ ਵੱਖਰੇ ਹੈਗੇ ਆ ਭਾਜੀ ਛੋਟਾ ਸਾਈਜ਼ ਜਿਹੜਾ ਹੈਗਾ ਸਟਾਰਟਿੰਗ ਮਾਡਲ ਕਿੰਨੇ ਤੋਂ ਕੂਲਰ ਸ਼ੁਰੂ ਆ ਕੂਲਰ ਦੇ ਵਿੱਚ ਤਾਂ ਹੁਣ ਇੱਕ ਤਾਂ ਬੜਾ ਸਾਈਜ਼ ਛੋਟਾ ਹੈਗਾ ਜੀ 3500 ਰੁਪਏ ਦਾ ਵੀ ਹੈਗਾ ਜੀ ਆ ਜਿਹੜਾ ਮੀਡੀਅਮ ਸਾਈਜ਼ ਦੇ ਵਿੱਚ ਆ ਜਾਂਦਾ ਜੀ ਇਹ ਪੈਣਾ 5500 ਰੁਪਏ ਦਾ ਜੀ ਇੱਕ ਆ ਹੈਗਾ ਜੀ ਖਿਤਾਨ ਕੰਪਨੀ ਦਾ ਬਹੁਤ ਨਾਮੀ ਬ੍ਰਾਂਡ ਹੈਗਾ ਜੀ ਇਹ ਵੀ ਜਿਹੜਾ ਕੂਲਰ ਹੈਗਾ 8000 ਰੁਪਏ ਦਾ ਖਿਤਾਨ ਕੰਪਨੀ ਦਾ ਕੂਲਰ ਮਿਲੂਗਾ ਸਲੋ ਜੀ ਮਤਲਬ ਛੋਟਾ ਕੂਲਰ ਇਥੇ 3500 ਰੁਪਏ ਦੇ ਸ਼ੁਰੂ ਆ ਜੇ ਤੁਸੀਂ ਉਦੋਂ ਉੱਪਰ ਲੈਣਾ 5500 ਤੋਂ ਸ਼ੁਰੂ ਆ ਮਤਲਬ ਜਿਵੇਂ ਜਿਵੇਂ ਵੈਦਰ ਚੇਂਜ ਹੁੰਦਾ ਉਹਦੇ ਨਾਲ ਪ੍ਰਾਈਸ ਵੀ ਇਨਕਰੀਜ਼ ਹੁੰਦੇ ਆ ਜੇ ਪਿੱਛੋਂ ਕੰਪਨੀਆਂ ਨੇ ਕੀਤੀ ਆ ਤੇ ਮਲਕ ਐਂਟਰਪ੍ਰਾਈਜ਼ਸ ਨੇ ਵੀ ਕਰ ਦਿੱਤੇ ਹੈਗੇ ਆ ਸੋ ਭਾਈ ਤੁਸੀਂ ਸਾਰੀਆਂ ਆਫਰਾਂ ਦਈਆਂ ਨੇ ਤੁਸੀਂ ਕਹਿੰਦੇ ਵੀ ਸਾਡੇ ਰੇਟ ਘੱਟ ਆ ਸਾਡੀ ਕੁਆਲਿਟੀ ਵਧੀਆ ਆ ਤੁਸੀਂ ਕਹਿੰਦੇ ਆ ਵੀ ਕੋਈ ਵੀ ਚੀਜ਼ ਲਓ ਤੁਹਾਨੂੰ ਅਸੀਂ ਗਿਫਟ ਵੀ ਹਰ ਕੇ ਨਾ ਫ੍ਰੀ ਦੇਣਾ ਫਿਰ ਤੁਸੀਂ ਕਹਿੰਦੇ ਆ ਆਸਾਨ ਕਿਸ਼ਤਾਂ ਲੈ ਜਾਓ 1 ਰੁਪਈਆ ਦੇ ਕੇ ਜਿੰਨਾ ਮਰਜ਼ੀ ਸਮਾਨ ਲੈ ਜਾਓ ਇਹ ਡੀਲ ਹੈ ਕਦੋਂ ਸ਼ੁਰੂ ਹੋਣੀ ਕਦੋਂ ਤੱਕ ਹੈਗੀ ਆ ਇਹ ਭਾਜੀ ਸਾਡੇ ਜਿਹੜੀਆਂ ਆਫਰਸ ਹੈਗੀਆਂ ਨਾ ਜੀ 26 ਸਤੰਬਰ 2022 ਤੋਂ ਸਟਾਰਟ ਹੈਗੀਆਂ ਜੀ ਤੇ ਇਹ ਟਿਲ ਦੀਵਾਲੀ ਤੱਕ ਸਾਡੀਆਂ ਆਫਰਸ ਜਿਹੜੀਆਂ ਹੈਗੀਆਂ ਚੱਲਦੀਆਂ ਰਹਿਣਗੀਆਂ ਸੋ ਦੀਵਾਲੀ ਤੱਕ ਆਫਰਸ ਹੈਗੀ ਜੀ 26 ਸਤੰਬਰ ਤੋਂ ਸਟਾਰਟ ਆ ਇੱਥੇ ਆ ਕੇ ਇਸ ਦਾ ਫਾਇਦਾ ਲੈ ਲਓ ਤੁਸੀਂ ਭਾਜੀ ਇੱਕ ਗੱਲ ਸਾਨੂੰ ਪੁੱਛਣੀ ਹੈ ਨਾ ਹੁਣ ਕਿਸੇ ਦੇ ਘਰ ਤਾਂ ਵਾਸ਼ਿੰਗ ਮਸ਼ੀਨ ਪੁਰਾਣੀ ਪਈ ਆ ਕਿਸੇ ਕੋਲ ਕੂਲਰ ਪਿਆ ਆ ਕਿਸੇ ਕੋਲ ਐਲਈਡੀ ਪਈ ਆ ਕਿਸੇ ਕੋਲ ਫ੍ਰਿਜ ਪਈ ਆ ਉਹ ਚਾਹੁੰਦਾ ਮੈਂ ਨਵ
जो पुराना समान है इतने चक लियाओ वो बदले तुम तो नवा समान लै जाओ, मतलब पुराना समान दे के नवा लै जाओ। थोड़े घर हूँ इस दिवाली के नवे समान जाएंगे मालपुर का इलाका आले दुआले के पिंड नाल असी पूरे पंजाब नूं सद्दा दिंदे इत्थे आ जाओ। बेस्ट क्वालिटी बेस्ट प्राइस ईजी ई एम आई की फैसिलिटी इतने अवेलेबल हैगी। भाजी मैं ये चाहना भी इलेक्ट्रॉनिक दिखाता ना फर्नीचर की डील्स है। फर्नीचर के भी भाजी बहुत तरह की वरायटी हैगी, बेड सोफे ड्रैसिंग हर तरह की रेंज साढ़े को हैगी, वो भी थोड़ा मैं निगाह करा देना। ये मेरा छोटा ब्रदर है, तो सारी रेंज जी है फर्नीचर के भी आप सारी दिखा दें। सो हम आप फर्नीचर दिखाने तो वो भी तुम वधिया डील्स लैके दें। सो भाजी फर्नीचर के ऑफर से डील लैके आए हैं? ऑफर से देखो भाजी अपने को फर्नीचर के हर तरह की वरायटी हैगी। बाकी तुसी पहला बैडा की गल करो जी, बैड दे विच अपने को हर तरह के बैड अवेलेबल आ। स्टार्टिंग जी 8000 तो बैड अपने को शुरू हो जाते। सो तुसी है ना पंजाब की जिहड़ी मर्जी दुकान से चल जाओ, घट्टो घट 11000 10.5 हज़ार तो शुरुआत होंगी है ना। ये बैड हैगा काफ़ी हैवी है, नाले बॉक्स वाले बैड है, कोई सिंपल नहीं है। ये देखो तुम अंदर भी ये कि रंग रुंग पेंट किया, नहीं तो उदा छे होंगे। यदि कीमत जी है मेरे ख्याल सब तो पंजाब तो सस्ता बैड यही मन जाना, इतने 8000 रुपए तो बैड शुरू हैगा। उस तो बाद डिजाइन जोड़े भी लैने ले लो भाजी, जेकर जिम्मे लगी गद्दी लगी आ पट्टिया लगी आप क्वालिटी वरायटी की गल की कितना यूज कर दें भाजी? हर तरह की वरायटी अपने को मिल जानी है, गरंटी जी है 5 साल की बैडा की गरंटी दें। अच्छा गरंटी भी वरंटी लेने? बिल्कुल। सो देखो जी जे तुम इतने 8000 का बैड लें, 12000 का लें, 15, 20, 25, 30 का बैड भी लें, हैगा साढ़े को सारा कुछ। तो तुम ये नहीं घबरा भी बैड लैके तो कोई जिम्मेवारी नहीं, 5 साल तक की जिम्मेवारी भी लें। हूँ आप बैड देख लो है ना, भाजी बैड आ जाना है आम जिदा सैटिया नाल होंगे, कई रिक्वायरमेंट होंगी भाजी समान रखने को प्रॉब्लम आती है, असं बैडा के सैटिया भी नाल लाइया हुई हैं। चार्जर वगैरह लाने भाजी स्विच वगैरह नाल LED लाइटा लगिया हुई। सो एक मेन चीज देखने ये इतने मिली है ना, जिमें उदा तुम बैड लें ज्वाइंट होंगे, ज्वाइंट नहीं है देखो ना, तुम साफ सफाई करनी है जो तुम होंगे भी ये कितने शिफ्ट करना रूम थोड़ा कुछ छोटा, तुम सैटियाँ नहीं यूज करनी ना करो, लैनिया तुम लै लो। ये भी एक बड़ा सोहना है, तो यह लग्जरी बैड है जो बड़े घर बनाने करोड़ करोड़ रुपया लाने 70-70 लाख रुपया लाने, तो इदा के बैड ही चलते है। भाजी गद्दियां दे विच भी मैं देख रहा बड़ी क्वालिटी है, तुहाडे को सिंगल पीस भी है, डबल भी है, मोटाई वाले भी है, हर तरह के भाजी गद्दे भी जो साडे को है 2500 रुपए तो भाजी शुरू है जी। आम तुम देखो ने होटलों के बड़े बड़े 8-10 इंची स्प्रिंग वाले गद्दे होंगे जी। हाँ जी, वो तुम बाजारों 22-22 हज़ार तो घट नहीं मिलने जी। साढ़े को भाजी स्प्रिंग वाले गद्दे है ये भाजी तुम 10.5 हज़ार का देवे जी। 2500 तो गद्दे शुरू। आप इधर आ जाओ ना, हम तुम अलमारियां भी दिखाने, इतने अलमारियों के भी क्वालिटी वरायटी है ना, ये लोहे दी अलमारियां। मेन गल की है अलमारियां तुम हर जगह देखते हैं पर जी क्वालिटी है ना वो मोटाई आज बड़ा डिफरेंस। देखो आ लो आ लो आ जिदा मर्जी तुम इन भन लो, यू कुछ नहीं होंगे, नहीं तो नॉर्मल जोर ना मारा नहीं तो डेंट जहा पै जाता है। भाजी आम देखो चाबियां सारे सिंपल लगी हुई है, हैवी लॉक है भाजी, थले टायर लगे हुए हैं, तोड़ सकते अलमारी आराम। हाँ देखो भी यह भी मोटाई च है काफी हैवी, अलमारी नू टायर लगे हुए हैं, तोड़ के जिधर मर्जी लिया सकते। सो जिधर मर्जी मूव कर सकते हैं। ये देखो रंग बड़े सोहने, डिजाइन बड़े सोहने, ये इधरों खोलना लैनी आ, मतलब वक्खो वक्खरे डिजाइन ये आ। अलमारियां भी बहुत सोहनिया देखो, अलमारी सिंपल हैगी उपर है ना, ये इनू ड्रैसिंग टेबल के तौर पर भी यूज कर सकते हैं, इतने अपना समान रखो इतने तैयार हो सकते हैं, अंदर भी स्पेस काफ़ी हैगी है। ये लोहे के अलमारियों की भी इतने वरायटी बहुत आर भाजी अपने को जिदा हम अलमारियां देखिया जी, नीचे LED फर्नीचर का दूजा देखा समान इलेक्ट्रॉनिक का, वो की है अपने को LED कैबन भी है भाजी। LED नहीं तो आम भाजी कंधा से फिट करते हैं जी, असं नाल को LED कैबन भी लैके आए लकड़। सो इतने LED पैनल है, साइज थोड़े अकॉर्डिंग मिल जूगे, आ भी है लोहे दी अलमारियां तुम दिखाइया सी, लकड़ दियां अलमारियां भी इतने अवेलेबल है, चॉइस तुहाडी आ, तुसीं लोहे दी अलमारी लैनी है तो ले जाओ जी, लकड़ दी लैनी लकड़ दी ले जाओ। तुसीं कहा सी वी इलेक्ट्रॉनिक समान खरीदो, जिहड़ा मर्जी समान दे नाल गिफ्ट फ्री, इन्हां नाल भी कुछ फ्री च दिंदे आ। बिल्कुल दवांगे भाजी, अपने कोल बैड हर एक चीज़ कोई भी चीज़ लै लो, चाहे फर्नीचर का जी चाहे इलेक्ट्रॉनिक का, हर एक चीज़ आपां गिफ्ट दे रहे आ भाजी। सो ये भी थोड़ा फायदा है। सो जिते तुहानूं असीं दूजियां अलमारियां दिखाईआं ना, खास तौर पर तुहाडे घर बच्चे उहनां नूं हुंदा ना वी असीं कार्टून नहीं लैणियां, आ तुसीं डोरेमोन लैणा आ, आ तुसीं लैणा हैगा, ये बहुत सारे प्रिंटड सू लकड़ दिया अलमारियां भी इतने मिल जाए। प्रिंटर के देखो भाजी बच्चों के लकड़ की तो आल अलमारी हैगी है जी, अपने को बच्चों प्रिंट के लोहे की अलमारी भी मिलेगी हर साइज के भाजी, छोटी नॉर्मल साइज आने छोटी भी मिल जानी है, एक बड़े साइज आने जी जी, बहुत हैवी अलमारी है भाजी, पेंट की हर चीज़ की गरंटी देवे। सो आम तुम है ना लकड़ च देखते हैं पर इतने लोहे के भी सू अलमारियां मिल जाए। आ देखो तुम इधर दवान बैड लेना, दवान बैड ले लो जी, तुम डबल बैड लेना, आ सिंपल तुम ले लो,
थोड़ा जहाँ तुम बॉक्स वाला लैना ले लो, तुम पिछे गद्दी लगी वाला लैना यह भी ले लो, थानू इतने मिल जाता। थानू होंगे भी बैडरूम के चेयर रखनी है ना, आ देखो बड़िया लग्जरी बैडरूम चेयर भी है भाई जी। सोफे की गल भी आप जरूरी करनी पड़ती है, सोफे कि क्वालिटी वरायटी यूज कर। सोफे भी देखो अपने को 5 सीटर सोफा, 7 सीटर हर तरह के सोफे अपने को मिल जाने। आम तुम कितने भी चल जाओ तो 12-13 हज़ार तो सोफा घट नहीं मिलना जी। साढ़े को 9.5 हज़ार तो भाजी 5 सीटर सोफा शुरू है जी। सो 9.5 हज़ार मतलब 9500 तो 5 सीटर सोफा इतने मिल जाता। देखो ना ये बड़ा आ मैं चाहना दिखा लग्जरी, देखो ना कलर देखो ग्रे एंड वाइट कंट्रास्ट के हैगा, बड़ा सोहना गद्दियों के उपर भी आह लगा है। यह हैगा आ पूरा एल टाइप 2 चेयर विद टेबल है ना, यह भी थोड़ा सोहना सैट मिल जाता है। ये 5 सीटर देख लो तुम, थोड़ा तो अपने अकॉर्डिंग थोड़े घर के कर्टन है तो इंटीरियर उदा का मैच कर सकते हैं। आ भी देख लो ना आ जिदा थानू हों भी यू आप बार सोफा कह सकते हैं, लाइक इतने तुम बहने यह हैगा एल टाइप तो हैगा। आप देखो कि सफाई आ, इतने तुम कुछ खाने पीने तुम देखो ना आ कप होल्डर इतने तुम रख सकते हैं, ग्लास ग्लूस वगैरह भी तो नाल तुम आ देखो ना आ स्टोरेज हैगी ये तुम्हें इनू यूज़ कर सकते हैं, ये भी बड़ा सोहना। उधर भी तुम देख लो ना भाजी ये बारे भी दस्यो सोफे बारे। भाजी आ देखो जी सोफा 12 सीटर सोफा हैगा भाजी, ये लॉन्जर कह लेंगे इनू, टेबल भी नाल सारा मैचिंग टेबल हैगा, कुशन नाल हैगे सारे भाजी। आम कॉर्नर जी तो सोफे लाने खाली रह जाते जी, इस कॉर्नर सारा असं कवर किया हुआ भाजी जी। वो तो उपर देखो भाजी आह वाला जी लैदर के कई हूँ आप बैलबट नहीं लैनी, आप लैदर के बना जी अपने को लैदर के सारा लॉन्जर व्डा मिल जाना 12 सीटा वाला लॉन्जर। तो जिम्मे 5 सीटर की गल की थी भाई जी ने आ देख लो ना सोफा, आ सोफा बड़ा सोहना आ। तो यह भाजी प्राइस की दस्या तुम्हें जो तुम दसा 5 सीटर 9500 रुपए का सोफा है जी। ये होर की है जी आ टेबल जो तुम लेना चाहते अलग टेबल अलग मिल जूगा जी। सो ये देखो जी ये भी सब तो सस्ता प्राइस हैगा, तुम 5 सीटर सोफा कला 9500 रुपए के लै सकते हैं, 9500 रुपए के थानू 5 सीटर सोफा नहीं मिलना। इस अलावा आप ड्रैसिंग टेबल भी दिखाने ना, ड्रैसिंग टेबल के देखो कलर किन्ने सोहने पहला है ना, फिर वो डिजाइन बड़े सोहने रेडी कराए आ, इस कंट्रास्ट बड़े सोहने। ड्रैसिंग टेबल भी तुम लै सकते हैं, ड्रैसिंग टेबल तो अलावा जो थोड़ा फर्नीचर की आप गल करते डाइनिंग टेबल ना दिखाइए तो डाइनिंग टेबल बिना भी अधूरी गल होंगी है भाई। डाइनिंग टेबल के कितनी सीटा अपने को मिल, डाइनिंग टेबल के भाजी अपने को 4 सीटर मिल जाना जी, 6 सीटर मिल जाना, 8 सीटा वाला चाहते हैं, जो थोड़ी रिक्वायरमेंट आ आप हर तरह का फर्नीचर रेडी कर देना भाजी। शीशे उपर सारे प्रिंटड ग्लास नहीं तो आम भाजी पलाइया सनमाइका लाते हैं जी, असी प्रिंटड ग्लास देवे भाजी। आप होर चीज़ नवी तुम दिखा दे, आम तुम घर चल जाओ कमरे छोटे होंगे भाजी, कोई गैसट आ जाता घर सौ की प्रॉब्लम आती है जी, असी एक नवी चीज़ तैयार की है, चैक करो भाजी। ये सोफा तो एजिटीज हैगा ही हैगा जी, सोफे तो बाद रात को बैड बना सकते हैं, किसी ने घर गैसट आया सौना है बैड बना लो जी। आ देखो आ देखो भी जेदे घर के जगह घट है ना, वो तुम इनू सोफे के तौर पर यूज़ कर सकते हैं, थोड़े घर गैसट आ जाते हैं तो कहने भी बई हूँ तो रूम है नहीं जी हम एक्सट्रा कि करिए, यह थोड़े लिए ऑप्शन हो जाती है, तुम इस सोफे माड़िया खिचो तो बैड बन जाता। सो मेन गल साइज भी देख लो पूरा है ना, जो नॉर्मल बैड हों देख लो पूरा हजे पिछले सैर नहीं टच होता, पूरा साइज है इधर है ये ना तो थानू गद्दा लैन की लड़ हैगी ना सराहने सुराने की लड़ा, मतलब सारा समान ही ये मिल जाता है। ये थोड़े लिए एक बेस्ट ऑप्शन है कि तुम यदा भी जो फायदा ले सकते हैं, बैड की बजाय सोफा कम बैड लो ये थोड़े लिए भी बेस्ट हैगा। सो तुम सारा ना लग्जरी सैक्शन आ दिखाया, कई वेले हों भी पिंड कि भी आ देखो जी प्लास्टिक सू कुर्सियां चाहिए, टेबल चाहिए, ये भी कुर्सियां सानू नॉन ब्रेकेबल भी ये है, मतलब हाई क्वालिटी दी इतने चेयर मिल जाती। सो अज असी पहुँचे थे मलिक इंटरप्राइज जो इलैक्ट्रॉनिक का फर्नीचर आ, बहुत बड़ा शोरूम यह है मालपुर के, जिते थानू असी इलैक्ट्रॉनिक का समान भी देता, जिते थानू असी फर्नीचर भी देता। इतने साढ़े आने के फायदे की वो ध्यान दे नाल सुन लो, एक तो थानू मार्केट नालों सस्ता इतने समान मिलना, LED थानू इतने सिर्फ 6500 रुपए की मिल रही है, फ्रिज थानू 11000 की मिल रही है, वॉशिंग मशीन थानू 9500 की मिलती है, इतने जो सोफा है यह भी थानू 9500 का मिलता। इसके अलावा तुम जो मर्जी समान खरीद लो, थानू हर एक आइटम के नाल गिफ्ट फ्री आ, 3500 का कूलर, 25500 का AC, इस दे अलावा अलावा तुहाडे तो कोई पैसा भी है नहीं, तुसी आसान किश्तां दे इलैक्ट्रॉनिक का समान ले सकते, 0% फाइनैंस दे, तुसी सिर्फ 1 रुपया देना, बाकी भावें 1 लाख रुपए का समान तुसी तो लेके जा सकते हैं भाजी। जिवें हुण ब्याह शादियां टाइम हैगा आ, अगले कहिंदे असीं तां एक
ਇਕੱਠਾ ਲੈਣਾ ਹੈ ਨਾ ਆਪਣਾ, ਉਹਦੇ ਵਿੱਚ ਕਿੱਦਾਂ ਕਰਦੇ ਹੋ? ਜੇ ਕੋਈ NRI ਭਾਈ ਭਰਾ ਬਾਹਰ ਬੈਠਾ ਉਹ ਕਵੇ ਵੀ ਆਪਣੀ ਮੈਂ ਗੈਸਟ ਭੂਆ ਮਾਮੀ ਤਾਈ ਜਾਂ ਚਿਪਦੀ ਜਿਹਦੇ ਘਰ ਗਿਫਟ ਭੇਜਣਾ, ਉਹ ਆਨਲਾਈਨ ਕਿੱਦਾਂ ਇਹ ਤੋਂ ਚੂਜ਼ ਕਰ ਸਕਦਾ, ਕਿੱਦਾਂ ਤੁਹਾਨੂੰ ਪੇਮੈਂਟ ਦੇ ਸਕਦਾ ਅਤੇ ਕਿੱਦਾਂ ਤੁਸੀਂ ਉਹਨੂੰ ਡਿਲੀਵਰ ਕਰਦੇ? ਉਹ ਵੀ ਸਾਰਾ ਜਿਹੜਾ ਹੈਗਾ ਜਿੱਦਾਂ ਹੁਣ ਕੋਈ ਕਸਟਮਰ ਬਾਹਰ ਬੈਠਾ ਹੈਗਾ ਜੀ, ਉਹ ਸਾਡੇ ਕੋਲ ਵੀਡੀਓ ਕਾਲ ਦੇ ਜ਼ਰੀਏ ਜਿਹੜਾ ਹੈਗਾ ਇੱਕ ਤਾਂ ਸਾਡੇ ਕੋਲ ਵਰਾਇਟੀ ਪੂਰੀ ਦੇਖ ਸਕਦਾ ਜੀ, ਬਾਕੀ ਜਿਹੜਾ ਪੇਮੈਂਟ ਸਿਸਟਮ ਵੀ ਹੈਗਾ ਸਾਨੂੰ ਆਨਲਾਈਨ ਸਾਡੇ ਟ੍ਰਾਂਸਫਰ ਕਰ ਦੇਵੇ ਤਾਂ ਉਹਦੇ ਘਰ ਜਿਹੜਾ ਹੈਗਾ ਸਮਾਨ ਵੀ ਅਸੀਂ ਭੇਜ ਦਿੰਦੇ ਭਾਈ। ਸੋ ਹੋਰ ਕੋਈ ਤੁਹਾਡੇ ਮਨ 'ਚ ਸਵਾਲ ਨਾਲ ਤੁਸੀਂ ਗੱਲ ਗੁੱਲ ਕਰਨੀ ਹੈ ਤਾਂ ਨੰਬਰ ਆ ਸਕਰੀਨ 'ਤੇ ਆ ਰਿਹਾ, ਤੁਸੀਂ ਇਹਨਾਂ ਨੰਬਰ 'ਤੇ ਫੋਨ ਕਰ ਸਕਦੇ ਆ। ਕੈਮਰਾ ਪ੍ਰੀਮੋ ਵੀ ਦੇ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, ਮਾਲਪੁਰ।